अस्सलाम वालेकुम जी, मैं ताड़ा दोस्त आस सुलेमान, तुसी देख रहे हो जनाब यूट्यूब चैनल कबूतर जिंदी जान पाकिस्तान। सारे दोस्त इन लाइक करो, सबसक्राइब करो, तो अगर दोस्तों शेयर करो। तो मैं इस टाइम मौजूद हाँ जबैर को, जबैर की दुकान से दोस्तों मौजूद हाँ। तो अज साडा मालूमाती प्रोग्राम होएगा, उदे ते बहुत सारिया गल्लां होणगियां कबूतरबाजी दे हवाले नाल, बहुत सारिया जिवें अगे साडा एक मालूमाती प्रोग्राम ऐसे ही जगह ऐसे ही दुकान च बन चुके हैं मालूमाती प्रोग्राम साडा। हाँ लाला, तो दोस्तों इसे ही जगह तो इसे मुकाम से साडा मालूमाती प्रोग्राम मैं जिवें दस्सिया कि बन चुके हैं। अच्छा, उस तो पहले यार दोस्तों एक गल है साडी, यार पता कि चीज़ हैगी है। पहली गल तो यह वे कि आइंदा असी दोवे इस गल का इकरार करांगे, बिल्कुल इस गल का इकरार करांगे। असी अगर लोगों नूं फायदा दे रहे हैं ना, असी फायदा ही देंगे, असी नुकसान नहीं किसी का करांगे। क्यों जी जबैर साहब? बिल्कुल नुकसान नहीं करांगे, तो फायदा देंगे नुकसान नहीं करांगे। जिदे च लोग देखो, कई मैनू भी फोन आए, तुहानू भी फोन आए जी, पहले इधरों आई है ना गल, पता कि तुहाडा उधर चले जाते फिर थोड़ी। अच्छा, क्योंकि यह चीज़ा नहीं होनी चाहिए चैनल पर बैठ के, खासकर चैनल पर बैठ के ले लो चैनल पर बैठ के यह चीज़ा नहीं होनी चाहिए। कि जिड़िया असं बहस करने हैं, बहस हो वे, लेकिन टक्कर भी हो वे, मतलब कि जि टक्कर यह ना समझना कि असी एक दूजे टक्कर दे नहीं, असी दो एक दूजे की टक्कर दे हैं, ये भी गलत लोग रंग लाई जाते ना। ये हो वे, लेकिन साडा हो वे कि एक तरीके सलीके ना हो वे। अगर साड़ी बहस भी होंगी ना चैनल पर बह के, जी अज तो 8 दिन पहले या 10 दिन पहले मूवी लगी है, उदे च असी गलत बहस की, ताकि लोगों तक यह चीज़ा नहीं जानी चाहिए जिदे न तेरी जात ते या मेरी जात ते कोई अरफ आए, या मेरी उस्तादी ते कोई अरफ आए, या ताड़ी उस्तादी ते कोई अरफ आए। बिल्कुल यह चीज़ा नहीं होनी चाहिए। नाले यार एक गल मैं पहले दसदा भुल गया, सुफियान साडा भतीजा भी है, एदा शगिर्द भी है, की ना सुफियान किथे फ्रांस होंदा वे, उन्हें मैंने कहा कि यार कई लोग ना गल्लां, बल्कि उन्हें मैंने फोन किया कि यार काफ़ी है तुसी गलत बना बैठे हो मूवी, लेकिन उदो चल चुकी सी, फिर असी उन्हें रोक भी नहीं सके। हाँ जी, तो क्योंकि एक होर चैनल दे भी चल चुकी सी, ओदी वजह तो भी असी रोक नहीं सकते, असी अगर रोकते तो वह भी मतलब कि नहीं सी गल बंद, वो तो चल गई सी, दो दिन पहले वो चल गई सी, अभी बाद चलाई असी, दो तीन दिन बाद चलाई, लेकिन जितों तक असी वेखे रिजल्ट कढ़े है कि यार अगर किसी भी जगह पर दो भरा ने ना, अगर वो कोई लड़ते ना, तीसरा बंदा फायदा चुक जाता, चुकदा ना। बिल्कुल, तो लिहाजा साड़ी, वैसे मैं ना एक गल दसन लगा, साड़ी वैसे भी हकीकत च कोई लड़ाई नहीं है, यकीन करो, ऐ झूठ वाली गल नहीं, ना कोई फेक गल है, ना गलबात है, कोई लड़ाई, कोई लड़ाई पक्की गल है, पक्की नहीं है तो दसो, नहीं लड़ाई कोई नहीं, नहीं तो इतने लड़ पैना ही कसूनो कसूनी कसूनो कसूनी इतने हो पैना, दोस्तों कोई लड़ाई नहीं, वो हासा मजाक या हो जाता वीडियो च, लेकिन मैं जबैर साहब ने एक बार कसूर भी किया, मैं यार इंज नहीं होना चाहिए, दुनिया के तासरा तो चंगे नहीं जाते मूवियाँ ना, फिर तो इन्हें कह हाँ उस्ताद जी तुम सही कह रहे हो। तो मेरा छोटा भरा भी है, मेरे को जो इलम है, मैं कोई भैन कबर जी नहीं लैके जाना, मैं इनू दस के जाना या किसी होर दस के जाना, मैं दसना ही दसना, या ये को जो है इन्हें कोई नहीं बन रहा मेरे ना, कि नहीं मैं दसना, ये मेरे ना शेयर करना, मैं ये शेयर कर करने कि नहीं, बिल्कुल करने, हाँ जी हाँ, तो मिलाई जाओ भाजी करने हंगूरा दो पूरा, भाजी पूरा ही गल करने पे, भाई सुलेमान मनु दस देने, मैं भाई सुलेमान दस देना, असि दूजे मिशा ना चलने, उस दिन पता नहीं की गल सी की बात सी, भाई सुलेमान पता नहीं घरों को परेशानी सी, नहीं नहीं कोई परेशानी सी, नहीं नहीं कोई परेशानी नहीं, गल उस दिन मेरी गल समझे नहीं, उस दिन मेरी गल नहीं समझे, ठीक है ना, गल या समझे नहीं, या मतलब आइंदा बाद दोस्तों ऐसी कोई तुहानू मतलब साडे लड़ाई झगड़े दी कोई सिस्टम तुहाडे सामने कदी नहीं आएगा, आए है ही कोई नहीं जाएगा, कितों लड़ाई झगड़ा है नहीं, क्योंकि असी उस दिन गल एक दूजे दी समझ नहीं सके, जोड़ा दे मेरे नू जोड़ा दिओ उन्हें नहीं दिता मैं यार इनू रखो कोई गल नहीं, असी लेकिन साड़ी जोड़े तो भी छोड़ो, पर बहस बनती नहीं आपस,
क्योंकि असी इलम वंडना है, असी कोई लड़ाई नहीं करनी चैनल दे बैठ के, साडी किसी भी कबूतर परवर ना किसे कबूतर बाद ना कोई दावत नहीं है, कोई दावत नहीं है, क्यों जी इंजी गल, कोई दावत नहीं है, चाहे ओदे च इधर देखो हुण मैं नाम ही ले ला, नाम ही ले लो कोई गल नहीं, नाम ही ले ला, दावत को नहीं ना है, मैं को कहण ना कि यार नाम लैण लगे ना, ना कोई गलत तरीके ना नहीं लैण लगे, बाबा जुल्फी हो गया और अमजद अली फिशल हो गया और भी दो चार बंदे ने उन्होंने ना ही लिए बुरा मना जाते फिर कई लोग कोई नहीं बुरा मना सी, नो, ना, ते सारे ना यार मैं आल आल कबूतर बादा नू कहने आल कबूतर बादा साड़ी किसे ना दावत नहीं नहीं मेरी ते जबैर दी खास कर नाले असी ना मौकफ तो हट के हुण कोई काम भी नहीं करना इंशाल्लाह ताला नहीं करांगे ठीक है ना असी जो करांगे कबूतरबाजी ते ही गल करांगे और कबूतरबाजी दे हवाले ने सारीयां गल्लां बातां हुण करनी असी आपस विच लड़ांगे भी नहीं हुण आहो ए वीडियो ते खास कर वीडियो ते भी खास तौर वीडियो ते क्योंकि वीडियो ते अगर असी दूजे नूं दलील पेश करने आ ना दलील नाल गल करने आ ना तो दुनिया होर दी होर मतलब लै जांदी है नहीं कुछ लहजा भी साडा इंज दा ही है ना हां जी हुण जिवें मैं तुहाडे कोल कबूतर फड़न डिया तुसीं परां लै जांदे मैं डोर नहीं कहिंदा मैं फिर फड़न लगा फिर तुसीं परां ਇਹ ਲੋਕਾਂ ਨੇ ਬੜੀ ਟਿਕਟੋਕ ਤੇ ਲਾਤੀ ਹੈ ਕਿ ਯਾਰ ਇੱਕ ਦੂਜੇ ਨਾਲ ਇਹਨਾਂ ਦੀ ਮਸ਼ਾਵਰਤ ਹੀ ਨਹੀਂ ਹੈਗੀ ਬਿਲਕੁਲ ਇਹ ਮਸ਼ਾਵਰਤ ਹੀ ਦੋਸਤੋ ਹੈਗੀ ਹੈ ਤੇ ਬਰਲ ਕਬੂਤਰਬਾਜ਼ੀ ਦੇ ਹੀ ਦੋਸਤੋ ਮੈਂ ਇਸ ਗੱਲ ਤੇ ਬੜਾ ਖੁਸ਼ ਹਾਂ ਕਿ ਮੈਂ 8 ਦਿਨ ਨਾਰਾਜ਼ ਰਿਹਾ ਪੰਸਲੇ ਮਾਲਕ ਨੂੰ ਨਾਰਾਜ਼ ਰਿਹਾ ਮੈਂ 8 ਦਿਨ ਸੁਣੋ ਮੇਰੀ ਗੱਲ ਨਹੀਂ ਨਾਰਾਜ਼ ਰਿਹਾ ਮੈਂ ਗੱਲ ਸੁਣੋ ਉਹ ਮੈਂ ਕਸੋਣੇ ਮਾਰ ਲੱਗ ਗਿਆ ਮੇਰੀ ਗੱਲ ਸੁਣੋ ਮੇਰੀ ਗੱਲਬਾਤ ਰੋਜ਼ਾਨਾ ਭਾਣ ਨਾਲ ਹੁੰਦੀ ਸੀ ਅਸੀਂ ਹੱਸ ਕੇ ਬੋਲ ਨਹੀਂ ਸਕਦੇ ਦੂਜੇ ਨਾਲ ਪਰ ਮੇਰੇ ਦਿਲ 'ਚ ਗੱਲ ਸੀ ਕਿ ਯਾਰ ਭਾਈ ਸੁਲੇਮਾਨ ਨੂੰ ਮਨੂੰ ਮਨਾਉਣਾ ਚਾਹੀਦਾ ਬੜੀ ਖੁਸ਼ੀ ਹੋਈ ਦੋਸਤੋ ਕਿ ਮੈਨੂੰ ਮਨਾਉਣ ਵਾਸਤੇ ਆਏ ਨੇ ਮੈਨੂੰ ਅੱਜ ਪਤਾ ਲੱਗਾ ਕਿ ਇਹਨਾਂ ਦਿਲ ਚ ਮੇਰਾ ਸੀ ਕਿੰਨੀ ਇੱਜ਼ਤ ਬਿਲਕੁਲ ਸਹੀ ਅਗਰ ਮੈਨੂੰ ਮਨਾਉਣ ਵਾਸਤੇ ਆ ਗਏ ਨੇ ਪਿੱਛੇ ਗੱਲ ਕੀ ਰਹਿ ਗਈ ਨਹੀਂ ਨਹੀਂ ਕੋਈ ਗੱਲ ਖਤਮ ਕਿਹੜਾ ਰੋਲਾ ਹੈ ਅਸੀਂ ਭੈਣ ਕਿਹੜਾ ਵੀ ਠੀਕ ਕੋਈ ਗੱਲ ਨਹੀਂ ਜਦੋਂ ਅਸੀਂ ਪਹਿਲੇ ਬਣਾਉਂਦੇ ਆ ਨਾ ਮੂਵੀ ਜਦੋਂ ਜੋੜੇ ਲਾਉਂਦੇ ਆ ਉਹ ਯਕੀਨ ਕਰੋ ਸਾਡੀ ਮੁਸ਼ਾਵਰਤ ਨਾਲ ਗੱਲ ਹੁੰਦੀ ਹੈ ਮੁਸ਼ਾਵਰਤ ਨਾਲ ਕਿਵੇਂ ਗੱਲ ਹੁੰਦੀ ਹੈ ਜ਼ਬੈਰ ਸਾਹਿਬ ਨੇ ਜੋੜਾ ਲਾਇਆ ਮੈਂ ਫੇਲ ਕਰ ਦਿੱਤਾ ਇਹਨਾਂ ਕਿਹਾ ਠੀਕ ਹੈ ਭੈਣ ਜੀ ਤੁਸੀਂ ਫੇਲ ਕਰ ਠੀਕ ਹੈ ਇੰਜ ਹੀ ਗੱਲ ਹੁੰਦੀ ਹੈ ਔਰ ਜਿਹੜਾ ਫੇਲ ਕਰਨਾ ਨਾ ਮੈਂ ਉਹਦੀ ਦਲੀਲ ਦਿੰਦਾ ਵਾ ਮੈਂ ਫਿਰ ਤੁਹਾਨੂੰ ਕਈ ਜਗ੍ਹਾ ਤੇ ਦੱਸਿਆ ਨਹੀਂ ਇੱਥੇ ਇਹ ਖਰਾਬ ਹੈ ਇੱਥੇ ਇਹ ਖਰਾਬ ਹੈ ਕੀ ਹਾਲ ਜੀ ਮੈਂ ਦੱਸਦਾ ਨੀ ਇਹਦਾ ਪੁਆਇੰਟ ਇੱਥੇ ਖਰਾਬ ਹੈ ਮੈਂ ਵੀ ਤੁਹਾਨੂੰ ਦੱਸਣਾ ਤੁਸੀਂ ਦੱਸ ਦਿਓ ਨਾ ਬਿਲਕੁਲ ਦੱਸਣਾ ਜਦੋਂ ਅਸੀਂ ਕਰਨੇ ਨਾ ਕੋਈ ਮਤਲਬ ਫੇਲ ਕਰਨੇ ਆ ਫਿਰ ਅਸੀਂ ਪੂਰੀ ਦੂਜੇ ਜਿਹੜੇ ਦੋਸਤ ਜਿਨ੍ਹਾਂ ਦਾ ਜੋੜਾ ਲੱਗ ਰਿਹਾ ਹੁੰਦਾ ਨਾ ਅਸੀਂ ਉਹਨਾਂ ਨੂੰ ਸਮਝਾਉਂਦੇ ਹਾਂ ਬਿਲਕੁਲ ਸਮਝਾਉਂਦੇ ਹਾਂ ਕਿ ਭਾਈ ਇੱਥੋਂ ਤੁਹਾਡਾ ਕਬੂਤਰ ਖਰਾਬ ਹੈ ਜਾਂ ਇੱਥੋਂ ਮਾਦੀ ਤੇਰੀ ਖਰਾਬ ਹੈ ਹਰ ਚੀਜ਼ ਦੋਸਤੋ ਖੋਲ ਕੇ ਖੋਲ ਕੇ ਅਸੀਂ ਇਹ ਨਹੀਂ ਕਰਦੇ ਕਿ ਜੋੜੇ ਲਗਾਏ ਤੇ ਘਰ ਆ ਗਿਆ ਨਹੀਂ ਜਿਹੜੀ ਚੀਜ਼ ਅਸੀਂ ਫੇਲ ਕਰ ਰਹੇ ਹਾਂ ਜਿੱਥੋਂ ਫੇਲ ਹੁੰਦੀ ਹੈ ਉੱਥੋਂ ਹੀ ਅਸੀਂ ਦੋਸਤਾਂ ਨੂੰ ਦੱਸ ਦਿੰਦੇ ਹਾਂ ਕਿ ਭਾਈ ਇਸ ਕਬੂਤਰ ਦਾ ਪਰ ਬਾਹਰ ਨੂੰ ਹੈ ਇਹਦੀ ਅੱਖ ਖਰਾਬ ਹੈ ਇਹਦੀ ਹੱਡੀ ਥੱਲੋਂ ਛੋਟੀ ਹੈ ਜੋੜ ਇਹਦੇ ਬਹੁਤ ਜ਼ਿਆਦਾ ਖੁੱਲ੍ਹੇ ਨੇ ਦੁਮ ਇਹਦੀ ਬਹੁਤ ਜ਼ਿਆਦਾ ਚੌੜੀ ਹੈ ਹਾਈਪਰ ਹੋ ਗਏ ਦੋਵੇਂ ਇਹਨਾਂ ਮੈਨੂੰ ਕਿਹਾ ਤੂੰ ਟਿੰਡ ਕਰਾ ਲਈ ਮੈਂ ਕਿਹਾ ਮੈਂ ਕਰਾ ਲਾਂਗਾ ਮੈਂ ਉਹ ਕੰਮ ਹੋ ਗਿਆ ਗਲਤ ਉਹ ਗਲਤ ਦਰ ਗਲਤ ਹੋ ਗਿਆ ਜਿੱਥੇ ਮੈਨੂੰ ਬੁਲਾਵਾਂਗੇ ਜਿੱਥੇ ਕਹਿਣਗੇ ਮੈਂ ਹਾਜ਼ਰ ਇਨਸ਼ਾਅੱਲਾ ਦੋਸਤੋ ਦੂਸਰੀ ਗੱਲ ਹੈਗੀ ਹੈ ਕਿ ਮੈਂ ਜੋੜਾ ਫੀਸ ਵੇਲੇਲਾ ਨਹੀਂ ਲਗਾਉਣਾ ਹੁਣ ਨਹੀਂ ਕੰਮ ਕਰਾਂ ਮੈਂ ਹੁਣ ਫੀਸ ਵੇਲਾ ਜੋੜਾ ਨਹੀਂ ਲਗਾਉਣਾ 10,000 ਰੁਪਏ ਫੀਸ ਹੈ ਮੇਰੀ ਭਾਈ ਸੁਲੇਮਾਨ ਦੇ ਵੀਡੀਓ ਦੇ ਪੈਸੇ ਨੇ ਗੱਡੀ ਦੇ ਤੇਲ ਦੇ ਪੈਸੇ ਨੇ ਜਿਹੜਾ ਦੋਸਤ ਇਨਸ਼ਾਅੱਲਾ ਤਾਲਾ ਬੁਲਾਏਗਾ ਇਨਸ਼ਾਅੱਲਾ ਤਾਲਾ ਬੁਲਾਏਗਾ 10,000 ਜਾਂ ਭਾਈ ਸੁਲੇਮਾਨ ਨੂੰ ਦਿੱਤੇ ਪੈਸੇ ਰਹੇਗਾ ਨਹੀਂ ਜਾਣਗੇ ਇਨਸ਼ਾਅੱਲਾ ਅੱਲਾ ਦੀ ਦੁਬਾਰਾ ਅੱਲਾ ਤਾਲਾ ਦੀ ਮਿਹਰਬਾਨੀ ਨਾਲ ਦੁਬਾਰਾ ਤੁਹਾਨੂੰ ਸਾਨੂੰ ਬੁਲਾਉਣ ਦੀ ਲੋੜ ਵੀ ਨਹੀਂ ਯਾਰ ਇਹ ਸਾਰਾ ਕੁਝ ਦੱਸ ਆਉਂਦੇ ਆ ਹਾਂਜੀ ਸਾਰਾ ਕੁਝ ਦੱਸ ਆਉਂਦੇ ਆ ਸਭ ਕੁਝ ਦੱਸ ਕੇ ਆਉਂਦੇ ਆ ਫਿਰ ਇਨਸ਼ਾਅੱਲਾ ਤਾਲਾ ਤੁਹਾਡੇ ਜੋੜੇ ਵੀ ਲੱਗਣਗੇ ਬੱਚੇ ਵੀ ਉੱਡਣਗੇ ਕੋਈ ਬੱਚੇ ਬੱਚੇ ਵਿੱਚ ਵੀ ਪੈਣਗੇ ਜੋੜੇ ਵਿੱਚ ਵੀ ਪੈਣਗੇ ਔਰ ਕਿਸੇ ਦਿਨ ਨਾ ਰਾਣਾ ਰਫੀਕ ਸਾਹਿਬ ਪਿੰਡੀ ਵਾਲੇ ਹਾਂਜੀ ਅਸੀਂ ਉਹਨਾਂ ਨੂੰ ਨਾ
ਵੱਡੇ ਕੈਮਰੇ ਦੇ ਅੱਗੇ ਲਾ ਕੇ ਨਾ ਮੋਬਾਈਲ ਉਹਨਾਂ ਨੂੰ ਅਸੀਂ ਲਾਈਵ ਲੈਣਾ ਸਾਡੇ ਦੋਸਤ ਉੱਥੇ ਨਾ ਬੜੇ ਬੱਚੇ ਉੱਡਦੇ ਪਏ ਮਾਸ਼ਾਅੱਲਾ ਅੱਲਾ ਦੇ ਫਜ਼ਲ ਨਾਲ ਨਾ ਮੇਰੇ ਤੇ ਜ਼ਬੈਰ ਦੇ ਲਾਏ ਹੋਏ ਹਾਂਜੀ ਇਸ ਤਰ੍ਹਾਂ ਜੀ ਗੱਲ ਇਕੱਠੇ ਲਾਏ ਮੁਸ਼ਾਵਰਤ ਨਾਲ ਲਾਏ ਜਿਹੜਾ ਮੈਂ ਕਹਿੰਦਾ ਫੇਲ ਤੇ ਉਹ ਗਿਆ ਜੀ ਬਾਹਰ ਹੀ ਛੱਡ ਦਿੱਤੇ ਬਾਹਰੀ ਛੱਡੀ ਅਗਰ ਭਾਈ ਸੋਲੇ ਮਾਂ ਨੂੰ ਕੋਈ ਫੇਲ ਕੀਤਾ ਤੇ ਮੈਂ ਮੈਂ ਕੋਈ ਫੇਲ ਕੀਤਾ ਇਹਨਾਂ ਕੇ ਓਕੇ ਠੀਕ ਹੈ ਨਾ 200 ਗੱਡੀ ਇੰਜ ਚੱਲਦੀ ਜੀ ਗੱਡੀ 40 ਦੋ ਹੱਥਾਂ ਨਾਲ ਚੱਲਦੀ 40 ਦੋ 40 ਨਾਲ ਦੋ ਹੱਥਾਂ ਨਾਲ ਵੱਜਦੀ ਵੱਜਦੀ ਠੀਕ ਹੈ ਨਾ ਇੱਕ ਹੱਥ ਨਾਲ ਇੱਕ ਇਕੱਲਾ ਹੀ ਹੁੰਦਾ ਤੇ 2000 ਹੀ ਹੁੰਦੇ 2000 ਔਰ ਉੱਥੇ ਬੱਚੇ ਬੜੇ ਉਡੰਡੇ ਨੇ ਉਹਨਾਂ ਨੂੰ ਕਿਸੇ ਦਿਨ ਔਨ ਕੈਮਰਾ ਨਾਲ ਲਵਾਂਗੇ ਤਾਂ ਕਿ ਦੋਸਤਾਂ ਨੂੰ ਨਾ ਸਟੈਪ ਬਾਈ ਸਟੈਪ ਜਿੱਥੇ ਜਿੱਥੇ ਅਸੀਂ ਜੋੜੇ ਲਾਏ ਨੇ ਚਨਿਓਟ ਲਾਏ ਨੇ ਉਹਨਾਂ ਨੂੰ ਨਾਲ ਲਾਂਗੇ ਰਾਣਾ ਰਾਣਾ ਜੰਗੀਰ ਸਾਹਿਬ ਦੇ ਉਹਨਾਂ ਨੂੰ ਅਸੀਂ ਬਲਕਿ ਮੂਵੀ ਵੀ ਬਣਾ ਚੁੱਕੇ ਹਾਂ ਉਹਨਾਂ ਦੇ ਬੜੇ ਬੱਚੇ ਉੱਡਣਡੇ ਨੇ ਦੋਸਤੋ ਔਰ ਕੋਈ ਬੱਚਾ ਨੀ ਬਾਹਰ ਡਿੱਗਦਾ ਤੇ ਜਿੱਥੇ ਜਿੱਥੇ ਵੀ ਪਿੰਡੀ ਲਾਏ ਨੇ ਉਹਨਾਂ ਦੇ ਵੀ ਚੰਗੇ ਉਡੰਡੇ ਨੇ ਚਨਿਓਟ ਲਾਏ ਨੇ ਉਹਨਾਂ ਦੇ ਵੀ ਚੰਗੇ ਉਡੰਡੇ ਨੇ 138 ਨਾਲ ਫਿਰ ਇਹਨਾਂ ਦੇ ਲਾਏ ਜਿਹੜੇ ਖਾਰੀਆਂ ਕੀ ਨਾ ਨਬੀਲ ਮਿੱਠੂ ਉਹਨਾਂ ਦੇ ਵੀ ਚੰਗੇ ਉਡੰਡੇ ਨੇ ਹੋਰ ਅਸੀਂ ਜਿੱਥੇ ਜਿੱਥੇ ਵੀ ਦੋਸਤੋ ਉੱਥੇ ਵੀ ਬੜੇ ਚੰਗੇ ਉਡੰਡੇ ਨੇ ਫਿਰ ਉੱਥੇ ਜਿੱਥੇ ਲਾ ਕੇ ਆਏ ਬਾਰਡਰ ਤੇ ਉੱਥੇ ਮੈਂ ਕਿਹਾ ਪਾੜਨਾ ਨੀ ਮੈਂ ਕਿਹਾ ਪਾੜਨਾ ਨੀ ਜੋੜਾ ਉੱਥੇ ਬਹਿਸ ਹੋਈ ਉੱਥੇ ਵੀ ਮਾਸ਼ਾਅੱਲਾ ਅੱਛਾ ਰਿਜ਼ਲਟ ਹੈ ਦੋਸਤੋ ਪਤਾ ਕੀ ਚੀਜ਼ ਹੈਗੀ ਹੈ ਜਿੱਥੇ ਅੱਛਾ ਰਿਜ਼ਲਟ ਹੈ ਨਾ ਉੱਥੇ ਤੁਹਾਨੂੰ ਅੱਛਾ ਗੇਮ ਦੱਸਾਂਗੇ ਪਤਾ ਕੀ ਚੀਜ਼ ਹੈ ਨਾਲੇ ਆ ਵੇਖੋ ਨਾ ਤੁਸੀਂ ਆਪ ਗੌਰ ਕਰੋ ਇੱਕ ਹੱਥ ਅਤੇ ਦੋ ਹੱਥ ਜਦੋਂ ਇੱਥੋਂ ਗੁਜ਼ਰਨਾ ਤੇ ਉੱਧਰੋਂ ਗੁਜ਼ਰਨਾ ਜਾਂ ਇੱਧਰੋਂ ਗੁਜ਼ਰਨਾ ਤੇ ਇੱਧਰੋਂ ਗੁਜ਼ਰਨਾ ਫਿਰ ਅੱਗੇ ਜਾਣਾ ਹਾਂਜੀ ਇਸ ਤਰ੍ਹਾਂ ਫਿਰ ਇੱਧਰੋਂ ਗੁਜ਼ਰਨਾ ਤੇ ਇੱਧਰ ਜਾਣਾ ਤੇ ਅੱਗੇ ਜਾਣਾ ਨਾ ਤੇ ਇੱਥੋਂ ਦੋਵਾਂ 'ਚੋਂ ਗੁਜ਼ਰ ਕੇ ਜਾਣਾ ਤੇ ਫਿਰ ਕਮੀ ਕਿਹੜੀ ਰਹਿ ਗਈ ਕਮੀ ਕਿਹੜੀ ਰਹਿ ਗਈ ਦੋਸਤੋ ਫਿਰ ਕਮੀ ਨਹੀਂ ਅਸੀਂ ਰਹਿਣ ਦਿੰਦੇ ਪਤਾ ਕਿਉਂ ਅਸੀਂ ਹੱਕ ਦੇਣਾ ਕਬੂਤਰ ਔਰ ਅੱਜ ਤੁਹਾਨੂੰ ਇੱਕ ਨਾ ਨਵੀਂ ਚੀਜ਼ ਦੱਸਾਂ ਕਿ ਲਾਹੌਰ ਦੇ ਵਿੱਚ ਕਬੂਤਰ ਕਰਾਸੇ ਕਿਉਂ ਉੱਡਦੇ ਨੇ ਜ਼ਿਆਦਾ ਕਰਾਸ ਵਾਲੇ ਦੱਸਣਾ ਚਾਹੀਦਾ ਕਿ ਨਹੀਂ ਦੱਸਣਾ ਬਿਲਕੁਲ ਦੱਸੋ ਦੱਸਾਂਗੇ ਲਾਹੌਰ 'ਚ ਦੋਸਤੋ ਕਰਾਸ ਵਾਲੇ ਕਬੂਤਰ ਇਸ ਵੇਲੇ ਤਾਂ ਉੱਡਦੇ ਨੇ ਲਾਹੌਰ ਦੇ ਵਿੱਚ ਪੋਲੂਸ਼ਨ ਹੈ ਲਾਹੌਰ ਦੇ ਵਿੱਚ ਜਨਾਬ ਕਬੂਤਰ ਐਡਾ ਕੁ ਉੱਡਦਾ ਐਡਾ ਕੁ ਛੋਟਾ ਉੱਡਦਾ ਠੀਕ ਹੈ ਜਦੋਂ ਕਰਾਸ ਪਾਉਂਦੇ ਉਹਨਾਂ ਟੈਡੀ ਕਮੱਗਰ ਦਾ ਜਾਂ ਫਿਰੋਜ਼ਪੁਰੀ ਕਮੱਗਰ ਦਾ ਉਹਨਾਂ ਦੀ ਪਰਵਾਜ਼ਾਂ ਜ਼ਿਆਦਾ ਵੱਜ ਜਾਂਦੀਆਂ ਉਹਨਾਂ ਦੀਆਂ ਪਰਵਾਜ਼ਾਂ ਜ਼ਿਆਦਾ ਵੱਜਦੀਆਂ ਨੇ ਗੁਜਰਾਤ ਖਾਰੀਆਂ ਸਿਆਲਕੋਟ ਕਬੂਤਰ ਪਿਓਰਟੀ 'ਚ ਉੱਡਦੇ ਜੀ ਅੱਜ ਜੋੜੇ ਲਾਉਣ ਦੀ ਤਰਕੀਬ ਤੁਹਾਨੂੰ ਮੈਂ ਦੱਸਦਾ ਮਜ਼ਾ ਨਹੀਂ ਮੈਂ ਤੁਹਾਨੂੰ ਸਹੀ ਦੱਸਣ ਤੁਸੀਂ ਵੀ ਦੇਹ 'ਚ ਪਾ ਲਓ ਉਧਰ ਪਿਓਰਟੀ ਕਿਉਂ ਕਬੂਤਰ ਉੱਡਦਾ ਉਹ ਵੀ ਤੁਹਾਨੂੰ ਦੱਸਣਾ ਕਿਉਂਕਿ ਗੱਲ ਕਰੋ ਦਲੀਲ ਨਾ ਉਧਰ ਪਿਓਰਟੀ 'ਚ ਕਿਉਂ ਕਬੂਤਰ ਉੱਡਦਾ ਇਹ ਵੀ ਤੁਹਾਨੂੰ ਵਜ੍ਹਾ ਦੱਸਣੇ ਆ ਕਿਉਂਕਿ ਕਬੂਤਰ ਦੀ ਮਜ਼ਬੂਤੀ ਹੁੰਦੀ ਹੈ ਜਦੋਂ ਆਪਣੀ ਨਸਲ 'ਚ ਹੁੰਦਾ ਨਾ ਕਬੂਤਰ ਉਹ ਮਜ਼ਬੂਤ ਹੁੰਦਾ ਕਬੂਤਰ ਉੱਡ ਗਿਆ 12-1 ਵਜੇ ਤੱਕ ਬਸ ਰਹਿਣ ਦਿਓ ਉੱਤੇ ਕਰਨਾ ਨਹੀਂ ਉੱਤੋਂ ਫਿਰ ਉੱਤੋਂ ਵਾਇਆ ਘੱਟ ਜਾਏਗਾ ਨਹੀਂ ਠੀਕ ਹੈ ਉਹ ਕੋ ਨਹੀਂ ਹੈ ਲੈਟ 'ਚੋਂ ਨਹੀਂ ਹੈਗੀ ਇੱਥੇ ਕਬੂਤਰ ਹੁੰਦਾ ਉੱਤੋਂ ਜਿਹੜਾ ਨਾ ਜਦੋਂ ਆਉਂਦਾ ਨਾ ਕਬੂਤਰ ਪਿਓਰਟੀ ਵਾਲਾ ਕਬੂਤਰ ਜ਼ਿਆਦਾ ਵਾਪਸੀਆਂ ਕਰਦਾ ਠੀਕ ਹੈ ਵਾਪਸੀਆਂ ਕਰਦਾ ਹਵਾ ਹੈ ਤੇਜ਼ ਆਉਂਦੀ ਹੈ ਕਬੂਤਰ ਉੱਥੇ ਕਾਦਾਵਰ ਥੋੜ੍ਹਾ ਜਿਹਾ ਕੰਮ ਦਿੰਦਾ ਕੋਲਦੁੰਬੇ ਵੀ ਕੰਮ ਦਿੰਦੇ ਇੱਥੇ ਜਿਹੜਾ ਨਾ ਹਵਾ ਹੈਗੀ ਬੰਦ ਅਤੇ ਜਨਾਬ ਫਲੂਸ਼ਨ ਬੜੀ ਇੱਥੇ ਕਰਾਸ ਵਾਲਾ ਕਬੂਤਰ ਮਾਰ ਦਿੰਦਾ ਇਹ ਫਿਰ ਬੁਲੰਦੀਆਂ ਕਰਦਾ ਨਾਲੇ ਜਿਹਦੀ ਤੁਸੀਂ ਕੀ ਕਹਿ ਰਹੇ ਹੋ ਹੱਡੀ ਛੋਟੀ ਉਹ ਦੱਸੋ ਆਪਣਾ ਦੋਸਤੋ ਜਿਹੜੇ ਕਬੂਤਰ ਦੀ ਹੱਡੀ ਛੋਟੀ ਹੁੰਦੀ ਨਾ ਉਹ ਬਹੁਤ ਤੇਜ਼ੀ ਨਾਲ ਬੁਲੰਦੀ ਫੜਦਾ ਏ ਜਿਹੜੇ ਕਬੂਤਰ ਦੋਸਤ ਜਿਹੜੇ ਕਬੂਤਰ ਦੀ ਹੱਡੀ ਵੱਡੀ ਹੁੰਦੀ ਨਾ ਉਹ ਜ਼ਰਾ ਠਹਿਰ ਕੇ ਜਾਂਦਾ ਉਹ ਵੀ ਉੱਤੇ ਹੀ ਲੇਕਿਨ ਗਰਾਈ ਘੱਟ ਕਰਦਾ ਠਹਿਰ ਕੇ ਬੰਦ ਉਹ ਵੀ ਚਲਾ ਜਾਂਦਾ ਵੇ ਉਹਦੇ 'ਚ ਦੋਸਤੋ ਪਤਾ ਗੱਲ ਕੀ ਹੈਗੀ ਜਿਹੜੀ ਮੈਂ ਗੱਲ ਤੁਹਾਨੂੰ ਸਮਝਾ ਰਿਹਾ ਜਿਹੜਾ ਕਬੂਤਰ ਪਿਓਰਟੀ 'ਚ ਹੁੰਦਾ ਨਾ ਉਹਦੀ ਤਾਕਤ ਜ਼ਿਆਦਾ ਹੁੰਦੀ ਠੀਕ ਹੈ ਉਹਦੇ 'ਚ ਜਦੋਂ ਤਾਕਤ ਜ਼ਿਆਦਾ ਹੁੰਦੀ ਹੈ ਉੱਧਰ ਹਵਾ ਚੱਲਦੀ ਹੈ ਸ਼ਾਮ ਨੂੰ ਅਤੇ ਸੁਬਾਹ ਵੀ ਉਹ ਕਬੂਤਰ ਜ਼ੋਰ ਲਾਉਂਦਾ
ਕਬੂਤਰ ਜਦੋਂ ਜ਼ੋਰ ਲਾਉਂਦਾ ਤੇ ਉਹ ਜਨਾਬ ਹਵਾ ਦੇ ਅੱਗੇ ਖਪੇੜਿਆਂ ਦੇ ਅੱਗੇ ਜ਼ੋਰ ਲਾ ਲੈਂਦਾ ਤੇ ਜੇ ਕਬੂਤਰ ਹੋਏ ਛੋਟਾ ਦੁੰਮ ਹੋਏ ਛੋਟੀ ਉਹ ਹਵਾ ਅੱਗੇ ਨਹੀਂ ਖਲੋਂਦਾ ਠੀਕ ਹੈ ਨਾਲੇ ਹੁੰਦਾ ਪਿਓਰਟੀ 'ਚ ਜਦੋਂ ਪਿਓਰਟੀ ਵਾਲਾ ਕਬੂਤਰ ਉੱਧਰ ਕੰਮ ਦਿੰਦਾ ਨਾ ਅਗਰ ਇੱਧਰ ਪਿਓਰਟੀ ਵਾਲਾ ਕਬੂਤਰ ਲਾਉਂਦੇ ਨਾ ਅਸੀਂ ਪਿਓਰ ਲਾਉਂਦੇ ਹਾਂ ਨਸਲਾਂ ਦੋਵੇਂ ਇੱਕੋ ਜਿਹੀਆਂ ਲਾਉਂਦੇ ਹਾਂ ਇੱਧਰ ਕਬੂਤਰ ਵਜਾਏਗਾ 12-1 ਇਹੋ ਹੀ ਕਬੂਤਰ ਉੱਧਰ ਜਾ ਕੇ ਛੱਡੀਏ ਅਸੀਂ ਉਹਨੇ ਜਨਾਬ ਸ਼ਾਮ ਪਾ ਦੇਣੀ ਪਾਣੀ ਕਿ ਨਹੀਂ ਬਿਲਕੁਲ ਲਾਹੌਰ ਦਾ ਕਬੂਤਰ ਜੀ ਜੀ 500 ਸੁਲੇਮਾਨ ਦੀ ਥੋੜੀ ਜਿਹੀ ਗੱਲ ਵੱਡੀ ਕਰ ਦੇਣਾ ਵਾ ਜੀ ਭਾਈ ਸੁਲੇਮਾਨ ਦੇ ਕਹਿਣ ਦਾ ਮਕਸਦ ਦੋਸਤੋ ਹੈਗਾ ਹੈ ਕਿ ਜਿਹੜਾ ਪਿਓਰਟੀ ਵਾਲਾ ਕਬੂਤਰ ਨਾ ਪੇਵਰ ਜੀ ਅਗਰ ਕਮੰਗਰ ਨੇ ਪੈਡੀ ਨੇ ਜੀ ਠੀਕ ਹੈ ਅਗਰ ਪਿਓਰ ਨੇ ਜੀ ਪੇਵਰ ਨੇ ਜਿਹੜੇ ਕਬੂਤਰ ਟੈਡੀ ਨੇ ਪੇਵਰ ਜਿਹੜੇ ਪਰਵਾਜ਼ੀ ਨੇ ਉਹਨਾਂ ਤੁਸੀਂ ਪਿਓਰ ਅਗਰ ਕਬੂਤਰ ਉਡਾਉਂਦੇ ਹੋ ਪਿਓਰ ਤੁਹਾਡੇ ਕੋਲ ਦਾਣਾ ਪਾਣੀ ਉਹਨਾਂ ਦਾ ਹੋ ਜਾਂਦਾ ਗਲਤ ਦਾਣਾ ਪਾਣੀ ਕਿਸੇ ਟਾਈਮ ਗਲਤ ਹੋ ਜਾਂਦਾ ਅਗਰ ਕਬੂਤਰ ਤੁਹਾਡਾ ਬਹਿ ਰਹਿਣਾ ਸ਼ਾਮ ਨੂੰ ਦਾਣਾ ਪਾਣੀ ਗਲਤ ਹੋ ਗਿਆ ਤੇ ਉਹ ਬਹਿਜੇਗਾ 2:30 ਵਜੇ ਹੋ ਜਾਂਦਾ ਧੋਖਾ ਨਹੀਂ ਦੇਗਾ ਮੈਂ ਇਹ ਤੁਸੀਂ ਗੱਲ ਸਹੀ ਕੀਤੀ ਧੋਖਾ ਨਹੀਂ ਦੇਗਾ ਧੋਖਾ ਨਹੀਂ ਦੇਗਾ ਘਰ ਆਏਗਾ ਘਰ ਆ ਕੇ ਮਰੇਗਾ ਧੋਖਾ ਨਹੀਂ ਦੇਗਾ ਜਿਹੜੇ ਹੁੰਦੇ ਨਾ ਕਬੂਤਰ ਕਰਾਸਾਂ ਵਾਲੇ ਉੱਥੇ ਤੁਸੀਂ ਦਾਣਾ ਪਾਣੀ ਤੁਹਾਡਾ ਥੋੜਾ ਜਿਹਾ ਗਲਤ ਹੋਣਾ ਹੈ ਨਾ ਉਹ ਗਿਆ ਉੱਤੇ ਜਾਂ ਉੱਤੋਂ ਬਾਹਰ ਨਹੀਂ ਨਿਕਲਣਾ ਅਗਰ ਉੱਤੋਂ ਆਉਣਾ ਤੇ ਉਹਨੇ ਇੱਕ ਸਾਈਡ ਤੇ ਧਰ ਜਾਣਾ ਤਿਲਕ ਜਾਣਾ ਤਿਲਕ ਜਾਣਾ ਜੀ ਬਿਲਕੁਲ ਸਹੀ ਗੱਲ ਹੈ ਦੋਸਤੋ ਉੱਧਰ ਇਸ ਵੇਲੇ ਤੋਂ ਕਬੂਤਰ ਪਿਓਰਟੀ 'ਚ ਇੱਧਰ ਅਗਰ ਪਿਓਰਟੀ ਵਾਲਾ ਕਬੂਤਰ ਨਹੀਂ ਨਾ ਕੰਮ ਕਰਦਾ ਉੱਧਰ ਭੇਜ ਦਿਓ ਗੀ ਰਾਤ ਖਾਰੀਆਂ ਡਿੰਗਾ ਇੱਧਰ ਅੱਗੇ ਉਹ ਯਕੀਨ ਕਰੋ ਸ਼ਾਮ ਨੂੰ ਬਹਿੰਦੇ ਜੇ ਜਿਹੜਾ ਕਬੂਤਰ ਇੱਧਰ 12-1 ਵਜੇ ਬਹਿੰਦਾ ਨਾ ਉਹ ਉੱਧਰ ਹਨੇਰਿਆਂ 'ਚ ਬਹਿੰਦਾ ਕਬੂਤਰ ਭਾਈ ਸੁਲੇਮਾਨ ਦੇਖੋ ਮੇਰੀ ਗੱਲ ਸੁਣੋ ਹਰ ਇਲਾਕੇ ਦਾ ਨਾ ਆਪਣਾ ਆਪਣਾ ਸਿਸਟਮ ਇੰਜੀ ਗੱਲ ਕਸੂਰ 'ਚ ਗਰਮੀ ਕਸੂਰ ਨਾਲ ਪੈਂਦੀ ਜਾ ਬਿਲਕੁਲ ਲਾਹੌਰ 'ਚ ਪੋਲਿਊਸ਼ਨ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਰ ਨਮੀ ਦਾ ਤਨਾਸਬ ਇੱਥੇ ਜ਼ਿਆਦਾ ਹੈ ਕਬੂਤਰ ਅਗਰ ਦੁਬਾਰਾ ਨਾ ਪਲਟੇ ਤੇ ਬਹਿ ਜਾਂਦਾ ਅਗਰ ਪਲਟ ਜਾਏ ਬੰਦ ਹੋ ਜਾਏ ਤੇ ਉਹਨੇ ਫਿਰ ਸ਼ਾਮ ਨੂੰ ਨਿਕਲਣਾ ਹੋਰ ਵੀ ਇਹੀ ਹਿਸਾਬ ਤੇ ਸ਼ਾਮ ਨੂੰ ਨਿਕਲਦਾ ਜ਼ੋਰ ਵਾਲਾ ਹੀ ਹੈ ਜ਼ੋਰ ਵਾਲਾ ਹੀ ਜਿੰਦੇ ਬਲੱਡ ਪੂਰਾ ਹੈ ਜਿੰਦੇ ਜੀ ਬਲੱਡ ਜਿੰਦੇ ਬਲੱਡ ਪੂਰਾ ਹੈ ਪੂਰੇ ਨੁਕਤਾ ਪੂਰੇ ਨੇ ਹਰ ਚੀਜ਼ ਪੂਰੀ ਹੈ ਨਿਕਲਣਾ ਉਹ ਨਹੀਂ ਹੈ ਨਿਕਲਣਾ ਖਾਨਦਾਨੀ ਨਹੀਂ ਲੇਕਿਨ ਨਾ ਖਾਨ ਲੇਕਿਨ ਇੱਕ ਗੱਲ ਤੁਹਾਨੂੰ ਦੱਸਦਾ ਵੇਖੋ ਨਾ ਭਾਈ ਸੁਲੇਮਾਨ ਖਾਨਦਾਨੀ ਸਾਬਤ ਹੋਇਆ ਨਾ ਅੱਜ ਅੱਲਾ ਦੇ ਫਜ਼ਲ ਨਾਲ ਭਾਈ ਸੁਲੇਮਾਨ ਖਾਨਦਾਨੀ ਸਾਬਤ ਹੋਇਆ ਨਾ ਉਹਨਾਂ ਨੂੰ ਮੇਰੇ ਕੋਲ ਆਏ ਨੇ ਮੈਨੂੰ ਬੜੀ ਖੁਸ਼ੀ ਹੋਈ ਹੈ ਮੇਰੀ ਦੁਕਾਨ 'ਚ ਮਾਸ਼ਾਅੱਲਾ ਬੈਠੇ ਨੇ ਬੜਾ ਕੋਈ ਖਵਾਇਆ ਹੋਈ ਜਿਹਦੇ ਅੱਲਾ ਤਾਲਾ ਨਾਲ ਜ਼ਿੰਦਗੀ ਸੇ ਦੇਵੇ ਠੀਕ ਹੈ ਜੋ ਦੋਸਤੋ ਮੇਰੇ ਔਕਾਤ ਲਾ ਲਓ ਮੇਰੀ ਸੀਧ ਲਾ ਲਓ ਮੇਰਾ ਛੋਟਾ ਵੀਰ ਜੋ ਮੇਰੀ ਸੇਧ ਮੈਂ ਭਾਈ ਸੁਲੇਮਾਨ ਦੀ ਖਿਦਮਤ ਕੀਤੀ ਲੇਕਿਨ ਮੇਰਾ ਵੱਡਾ ਭਾਈ ਕੋਈ ਐਸੀ ਗੱਲ ਨਹੀਂ ਮੈਨੂੰ ਦੋਸਤੋ ਅੱਜ ਬੜੀ ਖੁਸ਼ੀ ਹੈ ਮਿਹਰਬਾਨੀ ਭਾਈ ਸੁਲੇਮਾਨ ਆਏ ਨੇ ਮੇਰੀ ਦੁਕਾਨ ਤੇ ਮੈਨੂੰ ਮਨਾਉਣ ਵਾਸਤੇ ਮੈਂ ਮੰਨ ਗਿਆ ਮੈਂ ਮੰਨ ਗਿਆ ਮੈਂ ਮੰਨ ਗਿਆ ਜੀ ਤੇ ਦੋਸਤੋ ਕਬੂਤਰ ਜੋੜੇ ਲਾਣਾ ਕੋਈ ਐਡਾ ਮੁਸ਼ਕਲ ਕੰਮ ਨਹੀਂ ਹੈਗਾ ਬਹੁਤ ਮੁਸ਼ਕਲ ਕੰਮ ਹੈ ਨਹੀਂ ਉਹ ਫਿਰ ਗੁੱਸਾ ਚੜਨਾ ਗੁੱਸਾ ਨਹੀਂ ਚੜਨਾ ਦੇਖੋ ਮੇਰੀ ਗੱਲ ਸੁਣ ਮੈਂ ਤੁਹਾਨੂੰ ਨਹੀਂ ਨਹੀਂ ਮੈਂ ਥੋੜਾ ਜਿਹਾ ਨਹੀਂ ਨਹੀਂ ਥਿਊਰੀ ਦੱਸਣ ਲੱਗਾ ਨਾ ਥਿਊਰੀ ਕਿਉਂ ਦੱਸਣ ਲੱਗਾ ਜਿਹੜਾ ਸਮਝ ਗਿਆ ਜਿਹੜਾ ਸਮਝ ਗਿਆ ਅੱਲਾ ਦੀ ਕਿਸਮ ਉਹਦੇ ਵਾਸਤੇ ਕੁਛ ਨਹੀਂ ਹੈ ਤੇ ਜਿਹੜਾ ਨਹੀਂ ਨਾ ਸਮਝਿਆ ਉਹਦੇ ਵਾਸਤੇ ਪਹਾੜ ਹੈ ਸੁਲੇਮਾਨ ਮੈਂ ਤੁਹਾਨੂੰ ਦੱਸਣਾ ਵੇਖੋ ਵੇਖਣ ਵੇਖੋ ਨਾ ਤੁਸੀਂ ਗੁਜਰਾਤ ਖਾਰੀਆਂ ਤੁਸੀਂ ਤੁਹਾਨੂੰ ਜਦੋਂ ਇੱਧਰ ਸੁਣੋ ਜ਼ਬੈਰ ਸਾਹਿਬ ਸੁਣੋ ਗੱਲ ਪਹਿਲੇ ਜਿਹੜਾ ਸਮਝ ਗਿਆ ਗੁਜਰਾਂ ਵਾਲਾ ਕਬੂਤਰ ਇਹ ਕੰਮ ਕਰਦਾ ਹੈ ਉਹਨੇ ਉਸ ਹਿਸਾਬ ਨਾਲ ਜੋੜਾ ਲਾਉਣਾ ਹੈ ਜਿਹਨੇ ਸਮਝ ਲਿਆ ਗੁਜਰਾਤ ਇਹ ਕੰਮ ਕਰਦਾ ਉਹਨੇ ਉਸ ਹਿਸਾਬ ਨਾਲ ਜੋੜਾ ਲਾਉਣਾ ਹੈ ਸਹੀ ਠੀਕ ਹੈ ਜਿਹੜਾ ਪਿੰਡੀ ਜਾਏਗਾ ਨਾ ਪਿੰਡੀ ਵਾਲਾ ਸਮਝਣਾ ਮੌਸਮ ਤੁਸੀਂ ਉੱਥੋਂ ਦੇ ਹਿਸਾਬ ਨਾਲ ਜਿਹੜਾ ਜੋੜਾ ਲਾਉਣਾ ਜਿਹੜਾ ਬੰਦਾ ਮੌਸਮ ਸਮਝ ਗਿਆ ਹਾਏ ਹਾਏ ਮੈਂ ਇਹ ਗੱਲ ਕਰਨਾ ਚਾਹੁੰਦਾ ਹਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ ਇਹ ਗੱਲ ਦਾ ਤਰੀਕਾਕਾਰ ਭਾਈ ਸੁਲੇਮਾਨ ਦਾ ਅੱਛਾ ਹੈ ਹਾਂ ਦੋਸਤੋ ਜਿਹੜਾ ਬੰਦਾ ਮੌਸਮ ਸਮਝ ਜਾਂਦਾ ਨਾ ਕਸੂਰ ਇੰਨੀ ਗਰਮੀ ਪੈਂਦੀ ਹੈ ਹਾਂ ਲਾਹੌਰ ਦੀ ਜਹਿ ਗਰਮੀ ਪੈ ਰਹੀ ਹੈ ਖਾਰੀ ਜਹਿ ਪੈ ਰਹੀ ਹੈ ਸਿਆਲਕੋਟ ਦੀ ਜਹਿ ਪੈ ਰਹੀ ਹੈ ਗੁਜਰਾਤ ਦੀ ਜਹਿ ਪੈ ਰਹੀ ਹੈ ਹਾਂ ਪਿੰਡੀ ਜਹਿ ਪੈ ਰਹੀ ਉਸ ਮੌਸਮ ਦੇ ਲਿਹਾਜ਼ ਨਾਲ ਤੁਸੀਂ ਕਬੂਤਰ ਬਣਾਓਗੇ ਤੇ ਉੱਡਣਗੇ ਉੱਡਣਗੇ ਮੈਂ ਇਹ ਗੱਲ ਕਰਨਾ ਵਾ ਜ਼ਬੈਰ ਸਾਹਿਬ ਨੂੰ ਸਮਝ ਲੱਗ ਗਈ ਸੁਲੇਮਾਨ ਸਾਹਿਬ ਨੂੰ ਸਮਝ ਲੱਗ ਗਈ ਹੈ ਕਿਸੇ ਹੋਰ ਦੋਸਤ ਨੂੰ ਸਮਝ ਲੱਗ ਗਈ ਨਾ ਉਹ ਕਾਮਯਾਬ ਕਾਮਯਾਬ ਇੰਝ ਹੀ ਗੱਲ ਬਿਲਕੁਲ ਕਾਮਯਾਬ ਤੇ ਇਹ ਦੋਸਤੋ ਕਬੂਤਰਬਾਜ਼ੀ ਇੰਨੀ ਕੁ ਹੈ ਤੇ ਬਾਕੀ ਜੇ ਕਬੂ ਨਾ ਤੇ ਹੈ ਵੀ ਸਮੁੰਦਰ ਵੀ ਹੈ ਗਹਿਰਾਈ ਬਹੁਤ ਜ਼ਿਆਦਾ ਹੈ ਗਹਿਰਾਈ ਬਹੁਤ ਜ਼ਿਆਦਾ ਜੇ ਜਿਸ ਬੰਦੇ ਨੂੰ ਨਹੀਂ ਸਮਝ ਲੱਗੀ ਹੁੰਦੀ ਉਸੇ ਤੇ ਗਹਿਰਾਈ ਉਹਦੇ ਵਾਸਤੇ ਜਿਹਨੂੰ ਸਮਝ ਲੱਗ ਜਾਣੀ ਹੈ ਲੇਕਿਨ ਉਸੇ ਕੋਈ ਗਹਿਰਾਈ ਨਹੀਂ ਜ਼ਬੈਰ ਭਾਈ ਇੱਕ ਦੋ ਚੀਜ਼ਾਂ ਹੈਗੀਆਂ ਨੇ ਕਬੂਤਰਾਂ ਦੇ ਵਿੱਚ ਐਸੀਆਂ ਨੇ ਨਾ ਯਕੀਨ ਕਰੋ
ਜੇ ਬੰਦੇ ਨੂੰ ਪਤਾ ਲੱਗ ਜਾ ਦੋਸਤਾਂ ਨੂੰ ਜਿਹਨਾਂ ਨੂੰ ਨਹੀਂ ਪਤਾ ਜੀ ਤੁਹਾਡੀ ਨਹੀਂ ਮੈਂ ਗੱਲ ਕਰਨ ਤੁਸੀਂ ਆਪਣੇ ਵੱਲ ਨਾਲ ਲੈ ਆਉਣਾ ਦੌੜ ਨਹੀਂ ਮੈਂ ਆਪਣੇ ਨਾਲ ਨਹੀਂ ਲੈ ਕੇ ਆਉਣਾ ਜਿਹਨਾਂ ਨੂੰ ਉਹਨਾਂ ਨੂੰ ਪਤਾ ਲੱਗ ਜੇ ਨਾ ਕਿ ਕਬੂਤਰ ਬਾਜ਼ੀ ਹੈ ਵੇ ਅੱਲਾ ਦੀ ਕਿਸਮਤ ਛਾਲਾ ਮਾਰਨਗੇ ਉੱਠੀਆਂ ਬੰਦਾ ਕਲਾ ਬਾਜ਼ੀਆਂ ਨਾ ਲਾਉਂਦੇ ਭਾਈ ਸੁਲੇਮਾਨ ਇੱਕ ਤੇ ਮੌਸਮ ਸਮਝ ਜਾਣ ਇੱਕ ਤੇ ਮੌਸਮ ਲੋਕ ਸਮਝ ਜਾਣ ਹਾਂ ਇੱਕ ਮੌਸਮ ਸਮਝ ਜਾਣ ਹਾਂ ਇੱਕ ਸਾਰੇ ਦੋਸਤ ਇਹ ਸਮਝਣ ਕਿ ਜਿਹੜਾ ਟੈਡੀ ਕਬੂਤਰ ਹੈ ਉਹ 36 ਕਿਸਮਾਂ ਦੇ ਟੈਡੀ ਕਬੂਤਰ ਨੇ ਯਾਰ ਹਰ ਚਿੱਟੀਆਂ ਅੱਖਾਂ ਵਾਲੇ ਨੂੰ ਟੋਕੀ ਟੈਡੀ ਬਣਾਈ ਹਰ ਚਿੱਟੀ ਅੱਖ ਦਾ ਕਬੂਤਰ ਟੈਡੀ ਨਹੀਂ ਹੁੰਦਾ ਨਹੀਂ ਹੁੰਦਾ ਟੈਡੀ ਕਬੂਤਰ ਹਮੇਸ਼ਾ ਨਾ ਸਵੈਦ ਅੱਖ ਦਾ ਹੁੰਦਾ ਨਾ ਕਰੀਮ ਅੱਖ ਦਾ ਨਾ ਬੋਸਕੀ ਅੱਖ ਦਾ ਨਾ ਟੈਡੀ ਨਹੀਂ ਹੈਗਾ ਬਿਲਕੁਲ ਉਹ ਫੈਂਸੀ ਨੇ ਉਹ ਫੈਂਸੀ ਨੇ ਹੁਣ ਜਿਸ ਬੰਦੇ ਨੂੰ ਪਤਾ ਨਾ ਕਿ ਟੈਡੀ ਜਿਹੜੇ ਕਸੂਰੀ ਟੈਡੀ ਨੇ ਉਹਨਾਂ ਦੇ ਆਖੇ ਰਿੰਗ ਕਿਹੜਾ ਚੱਲਦਾ ਡੋਰਾ ਕਿਹੜਾ ਚੱਲਦਾ ਸਖੀ ਭੱਟੀ ਸਾਹਿਬ ਜਿਹੜੇ ਕਬੂਤਰ ਨੇ ਡੋਰਾ ਕਿਹੜਾ ਚੱਲਦਾ ਜ਼ਰਾਤ ਕਿਹੜੇ ਚੱਲਦੇ ਬਿਲਕੁਲ ਕਸੂਰ ਦੇ ਕਬੂਤਰ ਨੇ ਡੋਰਾ ਕਿਹੜਾ ਚੱਲਦਾ ਜ਼ਰਾਤ ਕਿਹੜੇ ਚੱਲਦੇ ਨੇ ਸਹੀ ਗੱਲ ਦੋਸਤੋ ਟੈਡੀ ਕਬੂਤਰ ਤੇ ਕਸੂਰ ਦੀ ਮੇਕਿੰਗ ਹੈ ਕਸੂਰ ਸ਼ਹਿਰ ਦੀ ਮੇਕਿੰਗ ਹੈ ਮਿਸਤਰੀ ਦੀਨ ਸਾਹਿਬ ਦੀ ਮੇਕਿੰਗ ਹੈ ਉਹਨਾਂ ਨੇ ਮੇਕਿੰਗ ਕਰਕੇ ਟੈਡੀ ਕਬੂਤਰ ਬਣਾਏ ਨੇ ਫਿਰੋਜ਼ਪੁਰੀ ਰਾਮਪੁਰੀ ਹੰਸਰਾਜ ਵਾਲੇ ਜਿੰਨੀਆਂ ਵੀ ABC ਨਸਲਾਂ ਨੇ ਅਗਰ ਤੁਹਾਨੂੰ ਇਹ ਪਤਾ ਲੱਗ ਜਾਵੇ ਕਿ ਇਹਨਾਂ ਦੇ ਪੁਤਲੀ ਦੇ ਨਾਲ ਤੇ ਬੈਗ ਦੇ ਕਿਹੜੇ ਕਿਹੜੇ ਰਿੰਗ ਚੱਲਦੇ ਨੇ ਤੁਹਾਡੇ ਵਾਸਤੇ ਕਬੂਤਰਬਾਜ਼ੀ ਹੋਰ ਆਸਾਨ ਹੋ ਜਾਏਗੀ ਆਸਾਨ ਹੋ ਜਾਏਗੀ ਇਹ ਅਸਲ ਤੇ ਇਹੋ ਹੀ ਹੈ ਨਾ ਕੰਮ ਜਿਹੜਾ ਅੱਛਾ ਇੱਕ ਹੋਰ ਗੱਲ ਤੇ ਅਸਲ ਕਬੂਤਰਬਾਜ਼ੀ ਕੀ ਹੈਗੀ ਪਹਿਚਾਣ ਪਰਖ ਜਿਹਨੂੰ ਕਹਿੰਦੇ ਪਰਖ ਯਾਰ ਮੈਨੂੰ ਬੜੀ ਪਰਖ ਹੈ ਫਲਾਣੇ ਨੂੰ ਬੜੀ ਪਰਖ ਹੈ ਉਸ ਬੰਦੇ ਦੇ ਹੱਥ 'ਚੋਂ ਨਾ ਹਰ ਕੋਈ ਕਬੂਤਰ ਇੰਜ ਕਰਕੇ ਨਾ ਗੁਜ਼ਰਿਆ ਇਸ ਤਰ੍ਹਾਂ ਹੀ ਜਿਹੜੇ ਬੰਦੇ ਦੇ ਹੱਥ 'ਚੋਂ ਇੰਜ ਕਰਕੇ ਹਰ ਨਸਲ ਦਾ ਕਬੂਤਰ ਗੁਜ਼ਰਿਆ ਹੈ ਨਾ ਸਮਝੋ ਕਾਰੀਗਰ ਕਾਰੀਗਰ ਠੀਕ ਹੈ ਇਹੋ ਹੀ ਅਸਲ ਪਰਖ ਜੀ ਇਹੋ ਹੀ ਪਹਿਚਾਣ ਜੇ ਬਾਕੀ ਇਜ਼ਾਫੀ ਪੁਆਇੰਟ ਨੇ ਹੱਡੀ ਲਿਲੋ ਜੋੜ ਲਿਲੋ ਜੋੜ ਹੱਡੀ ਤੇ ਹੈ ਬੜੀ ਕਬੂਤਰਬਾਜ਼ੀ ਹਾਂਜੀ ਜੋੜ ਹੱਡੀ ਤੇ ਹੈ ਬੜੀ ਕਬੂਤਰਬਾਜ਼ੀ ਤੇ ਪਰਾਂ ਚ ਵੀ ਮੇਰੀ ਗੱਲ ਸੁਣੋ ਭਾਈ ਸੁਲੇਮਾਨ ਕੁਛ ਲੋਕ ਹੱਡੀ ਜੋੜਾਂ ਨੂੰ ਮੰਨਦੇ ਨੇ ਕਿਉਂਕਿ ਦੇਖੋ ਨਾ ਪੰਜ ਉਂਗਲੀਆਂ ਕੀ ਜੈਸੇ ਤੇ ਨਹੀਂ ਬਿਲਕੁਲ ਇਹ ਅੰਗੂਠਾ ਇਹ ਉਂਗਲੀ ਇਹ ਸ਼ਹਾਦਤ ਦੀ ਉਂਗਲੀ ਇਹ ਪੰਜ ਉਂਗਲੀਆਂ ਕੀ ਜੈਸੀਆਂ ਭਾਈ ਦੋਸਤੋ ਨਹੀਂ ਹੈਗੀਆਂ ਦੇਖ ਲੈ ਜੀ ਨਹੀਂ ਠੀਕ ਹੈ ਨਾ ਅੱਛਾ ਹਰ ਬੰਦੇ ਦੀ ਕਬੂਤਰਬਾਜ਼ੀ ਦਾ ਟੇਸਟ ਅਲੱਗ ਅਲੱਗ ਹੈ ਬਿਲਕੁਲ ਸਹੀ ਕੋਈ ਜੋੜਾਂ ਨੂੰ ਖੁੱਲ੍ਹੇ ਜੋੜਾਂ ਨੂੰ ਪਸੰਦ ਕਰਦਾ ਕੋਈ ਬੰਦ ਜੋੜਾਂ ਨੂੰ ਪਸੰਦ ਕਰਦਾ ਕੋਈ ਹਾਰਡ ਜੋੜ ਨੂੰ ਪਸੰਦ ਕਰਦਾ ਕੋਈ ਨਰਮ ਜੋੜ ਨੂੰ ਪਸੰਦ ਕਰਦਾ ਕੋਈ ਦਰਮਿਆਨੇ ਜੋੜ ਨੂੰ ਪਸੰਦ ਕਰਦਾ ਸਹੀ ਹੈ ਕੋਈ ਛੋਟੀ ਹੱਡੀ ਨੂੰ ਪਸੰਦ ਕਰਦਾ ਕੋਈ ਵੱਡੀ ਹੱਡੀ ਨੂੰ ਪਸੰਦ ਕਰਦਾ ਠੀਕ ਹੈ ਕੋਈ ਦੋਵਾਂ ਜਿਹੜੀ ਹੁੰਦੀ ਇੰਜ ਕਰਕੇ ਕੋਲ ਦੰਬਾ ਇੰਜ ਕੋਲ ਦੰਬਾ ਇਹ ਇੰਜ ਲਾ ਲਓ ਇਹਨੂੰ ਪਸੰਦ ਕਰਦਾ ਕੋਈ ਸਿੰਗਲ ਪਸੰਦ ਕਰਦਾ ਕੋਈ ਲੰਮੀ ਦੋਵਾਂ ਨੂੰ ਪਸੰਦ ਕਰਦਾ ਕੋਈ ਦਸਵਾਂ ਪਰ ਵੱਡੇ ਨੂੰ ਪਸੰਦ ਕਰਦਾ ਕੋਈ ਦਸਵੇਂ ਛੋਟੇ ਨੂੰ ਪਸੰਦ ਕਰਦਾ ਇਹ ਆਪਣੀ ਆਪਣੀ ਪਸੰਦ ਹੈ ਆਪਣਾ ਆਪਣਾ ਸਿਸਟਮ ਹੈ ਦੋਸਤੋ ਠੀਕ ਕਹਿ ਰਹੇ ਹਰ ਦੇਖੋ ਨਾ ਪਾਕਿਸਤਾਨ ਦੇ ਜੀ 4 ਸੂਬੇ ਨੇ ਹਰ ਸ਼ਹਿਰ ਦੀ ਸਿਸਟਮ ਦਾ ਰਹਿਣ ਸਹਿਣ ਦੂਸਰੇ ਸ਼ਹਿਰ ਨਾਲ ਨਹੀਂ ਮਿਲਦਾ ਇਸ ਤਰ੍ਹਾਂ ਲੋਕ ਵੀ ਅਲੱਗ ਅਲੱਗ ਨੇ ਕੁਛ ਇਲਾਕੇ ਐਸੇ ਨੇ ਉੱਥੇ ਰਾਤ ਨੂੰ 8:30-9 ਹੀ ਐਂਡ ਹੁੰਦਾ ਯਾਰ ਲੇਕਿਨ ਨਾ ਦੁਪਹਿਰ ਬਈ ਅੱਜ ਕੱਲ ਦੀ ਕਬੂਤਰਬਾਜ਼ੀ ਨਾ ਸਾਰੀ ਦੋਸਤੋ ਹਨੇਰੇ ਦੀ ਹੋ ਗਈ ਹਨੇਰੇ ਦੀ ਹੋ ਗਈ ਹਾਂਜੀ ਬੰਦਾ ਕਵੇ ਨਾ ਮੈਂ ਸੁਬਾ ਸੁਬਾ ਕਬੂਤਰ ਭਾ ਕੇ ਜਾਂ ਸ਼ਾਮ ਤੱਕ ਕਬੂਤਰ ਭਾ ਕੇ ਤੇ ਕਿਸੇ ਨੰਬਰਾਂ 'ਚ ਆ ਜਾਂਗਾ ਨਹੀਂ ਆ ਸਕਦਾ ਕਬੂਤਰ ਸ਼ਾਮ ਦਾ ਰਾਤ ਦਾ ਬਸ ਕਬੂਤਰ ਸ਼ਾਮ ਦਾ ਤੇ ਰਾਤ ਦਾ ਤੁਹਾਡੀ ਗੱਲ ਠੀਕ ਹੈ ਹਾਂਜੀ ਦੋਸਤੋ ਸਾਰੀ ਕਬੂਤਰਬਾਜ਼ੀ ਦਾ ਪ੍ਰੈਕਟਿਸ ਦਾ ਨਾਮ ਹੈ ਆਏ ਹਾਏ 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 ਪ੍ਰੈਕਟਿਸ ਕਰੋਗੇ ਨਾ ਯਕੀਨ ਕਰੋ ਤੁਸੀਂ ਇੱਕ ਜੋੜਾ ਤੁਹਾਡਾ ਬੱਚੇ ਉਡਾ ਰਿਹਾ ਹਾਂਜੀ ਇੱਕ ਜੋੜਾ ਬੱਚੇ ਜਾ ਰਹੇ ਨੇ ਤੁਸੀਂ ਦੋਸਤੋ ਕਮ ਅਜ਼ ਕਮ ਥੋੜ੍ਹਾ ਜਿਹਾ ਉਹਨਾਂ ਚੈੱਕ ਤੇ ਕਰੋ ਦੋਵਾਂ ਨੂੰ ਕੀ ਫਾਲਟ ਇਹਨਾਂ 'ਚ ਖੂਬੀ ਕਿਹੜੀ ਤਾਂ ਉਹਨਾਂ 'ਚ ਫਾਲਟ ਕਿਹੜਾ ਤੁਹਾਨੂੰ ਸਮਝ ਲੱਗ ਜਾਏਗੀ ਸਮਝ ਲੱਗ ਜਾਏਗੀ ਅੱਛਾ ਫਿਰ ਵੇਖੋ ਜਦੋਂ ਤੁਸੀਂ ਕਬੂਤਰ ਨੂੰ ਬਣਾਉਂਦੇ ਹੋ ਹਨੇਰਿਆਂ 'ਚ ਹਨੇਰਿਆਂ 'ਚ ਵੇਖੋ ਪੱਕਾ ਕਰਦੇ ਹੋ ਸਮਝੋ ਜਿਵੇਂ ਬੰਦਾ ਵੈਲਡਿੰਗ ਕਰਦਾ ਨਾ ਠੀਕ ਹੈ ਉਹਦੀਆਂ ਅੱਖਾਂ ਪੱਕ ਜਾਂਦੀਆਂ ਨੇ ਜਦੋਂ ਕਬੂਤਰ ਨੂੰ ਹਨੇਰੇ 'ਚ ਲਾਉਂਦੇ ਹੋ ਨਾ ਉਹਨੂੰ ਛੱਡੋ ਹਨੇਰੇ 'ਚ ਬਾਹਰ ਜਾਲ 'ਤੇ ਬਹੋ ਉਹਦੀਆਂ ਅੱਖਾਂ ਪੱਕਣ ਤਾਂ ਕਿ ਉਹ ਜਦੋਂ ਬਾਹਰ ਇੰਜ ਉਹਨੇ ਵੇਖੇ ਨਾ ਉਹਦੀਆਂ ਅੱਖਾਂ ਫਟਣ ਨਾ ਜਦੋਂ ਰੋਸ਼ਨੀ ਫਟਦੀ ਹੈ ਨਾ ਕਬੂਤਰ ਦੀ ਅੱਖਾਂ 'ਚੋਂ ਫਿਰ ਕਬੂਤਰ ਡਿੱਗਦਾ ਹੈ ਫਟਦੀ ਹੁਣ ਭਾਈ ਸੁਲੇਮਾਨ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਤੁਹਾਡੀ ਗੱਲ ਥੋੜ੍ਹੀ ਵੱਡੀ ਕਰ ਦਿੰਦਾ
200 ਸੁਲੇਮਾਨ ਦੇ ਕਹਿਣ ਦਾ ਮਕਸਦ ਹੈਗਾ ਕਿ ਕਬੂਤਰ ਤੁਸੀਂ ਰਾਤ ਦੇ ਹਨੇਰਿਆਂ ਦੇ ਲਾਉਂਦੇ ਹੋ ਲਾ ਦਿੰਦੇ ਹੋ ਠੀਕ ਹੈ ਹੁਣ ਤੁਸੀਂ ਕਬੂਤਰ ਹੀ ਉਹ ਲਿਆਓ ਜਿਹੜੇ ਰਾਤ ਨੂੰ ਬਹਿ ਜਾਣ ਰਾਤ ਨੂੰ ਬਹਿ ਜਾਣ ਬਹਿਣੀ ਰਾਤ ਨੂੰ ਬਹਿਣੀ ਰਾਤ ਨੂੰ ਹਾਂ ਲੇਕਿਨ ਉਹਨਾਂ ਨੂੰ ਵੇਖੋ ਉਹਨਾਂ ਤੁਸੀਂ ਜਿਹੜਾ ਵੇਖੋ ਦੋਸਤੋ ਜਿਹੜੀ ਪੁਤਲੀ ਹੈ ਹੱਕ ਦੀ ਪੁਤਲੀ ਜਿੰਦਾ ਝੁਕਾਓ ਐ ਝੁਕਾਓ ਪੁਤਲੀ ਦਾ ਝੁਕਾਓ ਅੰਦਰ ਨੂੰ ਚੁੰਝ ਵੱਲ ਜਾਂ ਅੰਦਰ ਵੱਲ ਜ਼ਿਆਦਾ ਹੋਏਗਾ ਉਸ ਕਬੂਤਰ ਨੂੰ ਲਾਈਟ ਦੀ ਜ਼ਰੂਰਤ ਨਹੀਂ ਹੁੰਦੀ ਉਹ ਹਨੇਰੇ ਚ ਵੀ ਬਹਿ ਜਾਏਗਾ ਲਾਈਟ ਨਾ ਵੀ ਹੋਏਗੀ ਤਾਂ ਉਹਨੇ ਘਰ ਬਹਿ ਜਾਣਾ ਤੇ ਜਿੰਨੀ ਪੁਤਲੀ ਹੁੰਦੀ ਸੈਂਟਰ ਦੇ ਵਿੱਚ ਨਾ ਇੱਧਰ ਤੇ ਨਾ ਇੱਧਰ ਉਹਨੂੰ ਹਨੇਰੇ ਚ ਲਾਣਾ ਪੈਂਦਾ ਉਹਨੂੰ ਲਾਣਾ ਪੈਂਦਾ ਵੇ ਉਹਨੂੰ ਗਜਾਣਾ ਪੈਂਦਾ ਲਾਈਟਾਂ ਦੇ ਉਹਨੂੰ ਲਾਈਟਾਂ ਦੇ ਉਹਨੂੰ ਸ਼ਾਮ ਨੂੰ ਬੰਨ ਕੇ ਛੱਡਣਾ ਪੈਂਦਾ ਕਿ ਸ਼ਾਮ ਨੂੰ ਉੱਡੇ ਬੈਠੇ ਬਿਲਕੁਲ ਕਿਉਂਕਿ ਉਹ ਪੁਤਲੀ ਹੁੰਦੀ ਸੈਂਟਰ ਦੇ ਵਿੱਚ ਉਹਦੀ ਸੈਂਟਰ ਉਹ ਜਦੋਂ ਰਾਤ ਨੂੰ ਵੱਡੀ ਹੋਣੀ ਨਾ ਤੇ ਉਹਨੇ ਜਾ ਇਹ ਪਿਛਲੇ ਰਿੰਗ ਦੇ ਨਾਲ ਟਕਰਾਣੀ ਹੈ ਫਟਣੀ ਆ ਫਟਣੀ ਫਟ ਜਾਣੀ ਉਹਨੇ ਜਾ ਪੈਣਾ ਜਾ ਪੈਣਾ ਦੋਸਤੋ ਤੁਸੀਂ ਕੋਸ਼ਿਸ਼ ਹੋ ਕਰੋ ਕਿ ਜਿਹੜੀ ਜਿੰਨੀ ਪੁਤਲੀ ਦਾ ਜਿਹੜਾ ਨੂਰ ਹੈ ਨਾ ਪੁਤਲੀ ਇਹ ਜਿਹਨੂੰ ਅਸੀਂ ਨੂਰ ਕਹਿੰਦੇ ਹਾਂ ਪੁਤਲੀ ਅੱਖ ਦੀ ਪੁਤਲੀ ਕਾਲੀ ਅੱਗੇ ਨੂੰ ਇੰਜ ਹੋਏ ਨੱਕ ਚੁੰਝ ਵੱਲ ਝੁਕਾਓ ਹੋਏ ਜ਼ਿਆਦਾ ਉਹੋ ਜਿਹੇ ਬੱਚੇ ਉਹੋ ਜਿਹੇ ਕਬੂਤਰ ਵੱਡਾ ਛੋਟਾ ਜੋ ਮਰਜ਼ੀ ਪਸੰਦ ਕਰੋ ਉਹ ਬਹੁਤ ਅੱਛਾ ਹੈ ਬਹੁਤ ਅੱਛਾ ਹੈ ਬਹੁਤ ਅੱਛਾ ਹੈ ਅੱਛਾ ਫਿਰ ਇੱਕ ਗੱਲ ਹੋ ਰਹੀ ਜਿੰਨਾ ਝੁਕੋ ਜ਼ਿਆਦਾ ਅੱਗੇ ਨੂੰ ਹੋਏਗਾ ਜਿੰਨੀ ਪੁਤਲੀ ਦੇ ਆਲੇ ਦੁਆਲੇ ਛੋਲੇ ਹੋਣਗੇ ਛੋਲੇ ਉਹ ਕਬੂਤਰ ਬਗੈਰ ਲਾਈਟਾਂ ਤੋਂ ਬਹਿਗਾ ਬਗੈਰ ਲਾਈਟਾਂ ਤੋਂ ਬਹਿਗਾ ਕਬੂਤਰ ਐ ਨਾ ਬਹੁਤ ਸਾਰੇ ਕਬੂਤਰਾਂ 'ਚ ਘੱਟ ਕਬੂਤਰਾਂ 'ਚ ਹੁੰਦਾ ਲੇਕਿਨ ਸਿਆਲਕੋਟੀਆਂ 'ਚ ਕਾਫੀ ਜ਼ਿਆਦਾ ਵੇ ਉਹ ਗੋਲ ਗੇੜੇ ਦੇ ਕਬੂਤਰ ਉਹਨਾਂ ਵਿੱਚ ਪਾ ਕੇ ਨਾ ਕਮੱਗਰ ਤਈਏ ਉਹ ਲੋਕਾਂ ਬਣਾ ਲਏ ਨੇ ਹੁਣ ਮਿੱਠੂ ਜਿਹੜੇ ਆਪਾਂ ਨਵੀਲ ਦੇ ਬੱਚੇ ਦਿਖਾਏ ਸਨ ਓਹੋ ਹੋ ਹੋ ਕੱਲੀ ਕੱਲੀ ਦੇ ਦੋ ਕੱਲੀ ਦੇ ਬੱਚੇ ਸਨ ਤੇ ਕਿਵੇਂ ਅੱਖਾਂ ਬਲਦੀਆਂ ਜਿਵੇਂ ਲਾਈਟਾਂ ਬਲਦੀਆਂ ਪਈਆਂ ਬਿਲਕੁਲ ਲਾਈਟਾਂ ਬਲ ਰਹੀਆਂ ਲਾਈਟਾਂ ਬਲ ਅੱਛਾ ਦੋਸਤੋ ਇੱਕ ਗੱਲ ਹੋਰ ਕਰਨੀ ਢੋਣਾ ਜਿਹੜੇ ਬੱਚੇ ਹੁੰਦੇ ਨਾ ਦੋਸਤੋ ਖਾਨਦਾਨੀ ਜੀ ਬਰੀਡਰ ਹਾਂਜੀ ਪਰਵਾਜ਼ੀ ਹਾਂ ਉਹ ਕੱਲੀ ਕੱਲੀ ਦਾ ਬੱਚਾ ਹੋਏਗਾ ਨਾ ਦੋਸਤੋ ਦੋ ਕੱਲੀ ਦਾ ਮਿੰਟ ਦੀ ਹੋ ਗਈ ਅੱਛਾ ਤੇ ਆਪਣੀ ਅੱਖ ਨਤਾਰ ਜਾਏਗਾ ਹਾਂ ਨਤਾਰ ਜਾਏਗਾ ਅੱਖੀ ਸਾਫ਼ ਕਰ ਜਾਏਗਾ ਸਾਫ਼ ਕਰ ਜਾਏਗਾ ਕਿਉਂਕਿ ਅਕਲ ਹੁੰਦੀ ਨਾ ਉਹਦੇ ਜ਼ਿਆਦਾ ਅਕਲ ਹੁੰਦੀ ਜ਼ਿਆਦਾ ਖੂਨ ਹੁੰਦਾ ਚੰਗਾ ਚੰਗਾ ਅੱਖ ਨਤਾਰ ਜਾਂਦਾ ਨਤਾਰ ਜਾਂਦਾ ਤੇ ਜਿਹੜੇ ਦੋਸਤੋ ਕੱਲੀ ਕੱਲੀ ਦੇ ਦੋ ਦੋ ਕੱਲੀ ਦੇ ਬੱਚੇ ਆਪਣੀ ਅੱਖਾਂ ਨਤਾਰਦੇ ਨਹੀਂ ਨਾ ਉਹ ਖਾਨਦਾਨੀ ਵੀ ਨਹੀਂ ਹੁੰਦੇ ਬਿਲਕੁਲ ਗੱਲ ਹੈ ਕਿ ਛੋਟੀ ਤੁਹਾਨੂੰ ਹਿੰਟ ਦਿੱਤੀ ਹੈ ਇੰਜੀ ਗੱਲ ਪੁਆਇੰਟ ਤੇ ਹੈ ਹੀ ਨੇ ਪੁਆਇੰਟ ਤੇ ਹੈ ਹੀ ਨੇ ਹੁਣ ਦੇਖੋ ਨਾ ਇੱਕ ਬੱਚੇ ਨੇ ਆਪਣੀ ਅੱਖ ਨਹੀਂ ਨਤਾਰੀ ਉਹ 10 ਵਾਰ ਸਾਫ਼ ਹੋ ਗਿਆ ਉਹਨੇ ਨਤਾਰੀ ਤੁਹਾਨੂੰ ਪਤਾ ਲੱਗਿਆ ਤੇ ਠੱਪੜ ਨਿਕਲਿਆ ਯਾਰ ਜ਼ਬੈਰ ਸਾਹਿਬ ਅਸੀਂ ਇੱਕ ਨਾ ਜੋੜਿਆਂ ਤੇ ਜੋੜਾਂ ਤੇ ਕੀਤੀ ਹੈ ਨਾ ਮੂਵੀ ਕਿੰਨੀ ਦੇਰ ਤੋਂ ਅਸੀਂ ਕੱਪਨੇ ਪਏ ਜੋੜ ਐਡਾ ਹੋਣਾ ਚਾਹੀਦਾ ਐਡਾ ਹੋਣਾ ਚਾਹੀਦਾ ਮੈਂ ਚੈਨਲ ਦਾ ਨਾਂ ਨਹੀਂ ਲੈਣਾ ਨਾ ਬੰਦੇ ਦਾ ਨਾਂ ਲੈਣਾ ਉਹ ਹੋਣ ਲਾਣ ਦੇ ਇਹਨੂੰ ਮੂਵੀਆਂ ਜੀ ਸਾਨੂੰ ਵੇਖ ਕੇ ਨਾ ਜਦੋਂ ਚਲੋ ਇਹ ਵੀ ਬੜੀ ਗੱਲ ਹੈ ਕਿ ਤੁਹਾਨੂੰ ਵੇਖ ਕੇ ਕੋਈ ਬੰਦਾ ਆ ਰਿਹਾ ਤੁਹਾਡੇ ਵੱਲ ਜਾਂ ਤੁਹਾਡੀ ਕਾਪੀ ਕਰ ਰਿਹਾ ਕੋਈ ਤੇ ਕੋਈ ਗੱਲ ਨਹੀਂ ਕਿਸੇ ਦਾ ਭਲਵਾਨ ਲਿਆ ਕੇ ਵੀ ਕਾਪੀ ਕਰੋ ਨਾ ਹੁਣ ਗੱਲ ਅਸਲ ਗੱਲ ਤਾਂ ਫਿਰ ਇਹਦਾ ਅਤੇ ਦੋਸਤੋ ਅਸੀਂ ਕਾਫੀ ਦੇਰ ਤੋਂ ਲੱਗੇ ਹਾਂ ਜੋੜਾਂ ਦੇ ਮਗਰ ਔਰ ਮਾਸਟ ਐਡ ਲੇਕਿਨ ਯਕੀਨ ਕਰੋ ਬੜੀ ਅੱਛੀ ਗੱਲ ਹੈ ਲੋਕਾਂ ਦੇ ਸਮਝ 'ਚ ਨਹੀਂ ਕਈਆਂ ਦੇ ਆ ਰਹੀ ਜਿਨ੍ਹਾਂ ਦੇ ਆ ਗਏ ਉਹ ਤਰ ਗਏ ਤਰ ਗਏ ਨਾ ਕਈ ਦੋਸਤ ਹੋਣਾ ਬੜੀ ਬੜੀ ਦੂਰੋਂ ਅੱਛਾ ਮੈਂ ਇਹ ਵੀ ਗੱਲ ਉਹਨਾਂ ਦੀ ਵੱਡੀ ਕਰ ਦੇਣਾ ਨਾ ਦੋਸਤੋ ਸਾਡਾ ਕੰਮ ਹੈ ਨੌਲੇਜ ਦੇਣਾ ਨੌਲੇਜ ਦੇਣਾ ਫੀਸ ਬੀਲਾ ਨੌਲੇਜ ਦੇ ਰਹੇ ਨੌਲੇਜ ਦੇ ਕੋਈ ਪੈਸੇ ਨਹੀਂ ਦੋਸਤੋ ਯਕੀਨ ਕਰਕੇ ਜਾਣੋ ਕਿ ਮੈਂ ਨਾ ਇਹਨਾਂ ਦੋ ਸਾਲਾਂ 'ਚ ਨਾ ਫ੍ਰੀ ਜੋੜੇ ਲਾਏ ਨੇ ਮੈਂ ਤੇ ਭਾਈ ਸੁਲੇਮਾਨ ਨੇ ਭਾਈ ਸੁਲੇਮਾਨ ਨੇ ਵੀਡੀਓ ਬਣਾਉਣ ਦਾ ਯਾਰ ਪੈਟਰੋਲ ਦਾ ਕਿੰਨਾ ਕੁ ਲਿਆ ਸੀ ਉਹਨਾਂ ਖਰਚਾ ਜੋ ਵੀ ਲਿਆ 10-15 ਉਹਨਾਂ ਦਾ ਹੱਕ ਬਣਦਾ 20,000 5 ਜੋ ਵੀ ਇਹਨਾਂ ਲਿਆ ਸ਼ਹਿਰ ਦੇ ਹਿਸਾਬ ਦੇ ਮੁਤਾਬਕ ਦੋਸਤੋ ਮੈਂ ਇੱਕ ਰੁਪਿਆ ਨਹੀਂ ਲਿਆ ਇੰਜੀ ਗੱਲ ਇੰਜੀ ਨਹੀਂ ਜੋ ਮੈਂ ਅਮਜਦ ਸਾਹਿਬ ਦੇ ਚੈਨਲ ਤੇ ਵੀਡੀਓ ਬਣਾਉਂਦਾ ਸੀ ਉਦੋਂ ਵੀ ਰੁਪਿਆ ਨਹੀਂ ਸੀ ਲਿਆ ਭਾਈ ਸੁਲੇਮਾਨ ਦੇ ਨਾਲ ਵੀਡੀਓ ਬਣਾਉਂਦਾ ਵਾਂ ਉਦੋਂ ਵੀ ਰੁਪਿਆ ਨਹੀਂ ਲਿਆ ਦੋਸਤੋ ਮੈਂ ਤੇ ਆਪਣਾ ਲੋਹਾ ਮਨਵਾ ਦਿੱਤਾ ਨਾ ਤੇ ਮੈਂ 2 ਸਾਲ ਮਿਹਨਤ ਕੀਤੀ ਹੈ ਦੋਸਤਾਂ ਜੋੜੇ ਲਗਾਏ ਨੇ ਪਰਫੋਰਮੈਂਸ ਚੰਗੀ ਆਈ ਹੁਣ ਮੇਰਾ ਹੱਕ ਬਣਦਾ ਹੁਣ ਮੇਰਾ ਹੱਕ ਬਣਦਾ ਕਿ ਮੈਂ 10,000 ਰੁਪਇਆ ਫੀਸ ਜ਼ਿਆਦਾ ਨਹੀਂ ਹੈ ਅਗਰ ਤੁਹਾਡੇ 50 ਜੋੜੇ ਨੇ ਜਾਂ 100 ਜੋੜੇ ਨੇ 25-30 ਜੋੜੇ ਵਰਿਆਮ ਤੁਹਾਡੇ ਲੱਗ ਜਾਂਦੇ ਨੇ ਤੁਹਾਨੂੰ 10,000 ਦੁਖਣਾ ਨਹੀਂ ਹੈ ਅੱਛਾ ਮੈਂ ਭਾਈ ਸੁਲੇਮਾਨ ਦੀ ਗੱਲ ਵੱਡੀ ਕਰਨ ਲੱਗਾ ਸੀ ਤੁਸੀਂ ਗੱਲ ਕਰ ਰਹੇ ਸੀ ਜੋੜਾਂ ਵਾਲੀ ਗੱਲ ਕਰ ਰਹੇ ਸੀ ਦੋਸਤੋ ਭਾਈ ਸੁਲੇਮਾਨ ਦਾ ਮਕਸਦ ਜੋੜ ਵੱਡਿਆਂ ਦਾ ਮਤਲਬ ਕੀ ਤੁਹਾਨੂੰ ਚਲੋ ਇਹ ਵੀ ਦੱਸ ਦਿੰਦੇ ਅੱਛਾ ਵੰਡ ਕੱਢਦੇ ਵੰਡ ਤੁਹਾਨੂੰ ਪੂਰੀ ਖੋਲ ਕੇ ਸਮਝਾ ਦਿੰਦੇ ਇਹ ਵੀ ਆਪਣੀ ਜਾਨ ਦੇ ਠੀਕ ਨੇ ਜਿਹੜੇ ਸਾਦਾ ਕਰਾਮ ਉਹ ਜੋੜਾਂ ਨੂੰ ਗਲਤ ਕਹਿੰਦੇ ਨੇ ਉਹ ਵੀ ਆਪਣੀ ਜਾਨ ਦੇ ਠੀਕ ਨੇ ਉਹ ਕਿਵੇਂ ਠੀਕ ਨੇ ਉਹਨਾਂ ਦੀ ਪਹਿਲੇ ਉਹ ਵੀ ਠੀਕ ਕਿਸ ਤਰ੍ਹਾਂ ਨੇ ਇਹ ਵੀ ਠੀਕ ਕਿਸ ਤਰ੍ਹਾਂ ਨੇ ਮੈਂ ਤੁਹਾਨੂੰ ਦੱਸਣਾ ਹਾਂ ਇਹ ਦੋਨੋਂ ਗੱਲ ਦੱਸੋ ਭਾਈ ਸੁਲੇਮਾਨ ਕਹਿੰਦੇ ਨੇ ਕਿ 2 ਪੋਟਾ ਜੋੜ ਬਹੁਤ ਵਰਿਆਮ ਨੇ ਇੱਕ ਪੋਟਾ ਹੈ ਇਹ ਭਾਈ ਸੁਲੇਮਾਨ ਕਹਿ ਰਹੇ ਨੇ ਕਿ ਹੱਡੀ
जिथे खत्म होंगी ना थले वाली जरा मास है मतलब हड्डी जिथे खत्म होंगी मास है जोड़ तक दो कोटा जोड़ वाया होना चाहिए वाया इस तरह वाया होना चाहिए दोस्तों जेडे इस किस्म के कबूतर जोड़े लगते ने ना उन्होंने बच्चे आप ही उठते ने अगे जोड़िया च भी पै जाते जोड़िया च पै कबूतर जो बच्चे कढ़दे ने पहला पोर ते बच्चे उड़न गे अगर पहले पोर नूं तुसीं अगे जोड़िया च संभाल करन दी कोशिश करोगे तो फिर तुहानूं साडी लोड़ पेगी फिर साडी लोड़ पेगी फिर अही उहनां नूं मेंटेन करांगे फिर तुसीं नहीं तां तिलक ते जाणगे साडे कोलों मेंटेन करावोगे ते तुहाडे जोड़े कम करनगे अगर अपनी फनकारी लाओगे ते जोड़े तुहाडे कम नहीं करनगे तुसीं सिर फड़ के बह जाओगे यार आ बच्चा ते शाम नूं बहिंदा सी जवैर साहब हर चीज कोई भी नहीं दसदा अज हर चीज खोल दस दसा बड़ा कुछ बहुत दस एक चीज फोकस कर लेना अल्लाह की कसम जिम्मे पर इंज दसे ने इंज एक चीज तो बंदा फोकस कर लेना उ कामयाब बिलकुल जिम्मे असि काम दस एक वेखो एक पला अज तुम गल दस दी मोटी जी मिसाल एक पला तो एक थला जेड़े कबूतर का पला चंगा तो थला चंगा अख पूरी जिदा पला ते जिदा थला ए दो चीजा चंगी ना ओदी अख भी चंगी होएगी बिलकुल ठीक हुण आयो गल ते बिलकुल ओदी अख भी चंगी होनी है जिदा पला ते थला चंगा ना मैं ते दोस्तां नूं एक मिनट गल ते सुनो पूरी गल सुन लो हो लंदे हो मूवी लंबी हो जानी है असि तो दसन डे मालूम माती प्रोग्राम असि दसना भावे लंबी हो छोटी हो जो दोस्त देखने उन्होंने फायदा होगा जो तोड़ तकर मूवी देखने पला ते थला जिदा चंगा ओदी अख भी चंगी ओदे रिंग भी चंगे होणगे ओदियां लत्तां भी पतलियां होणगियां ओदियां चंगियां होणगियां ठीक है ओदी गर्दन भी चंगी होएगी खोपड़ी भी चंगी होएगी खोपड़ी चंगा ते जदों दो चीजां चंगी समझो सारा कुछ चंगा सही ओदे जोड़ भी चंगे होणे ने थले च आ गई हड्डी जिदे ए दोवे चीजा चंगी ना ओदी हर शाही चंगी होएगी बिलकुल हर शाही चंगी होएगी जिदा पला ते थला चंगा ओ कबूतर हर चीज लो चंगा दोस्तों तुसी अपने अपने खुले पर जाके ना ए देखो मेरी गल सुन ए देखो ए वाला पल्ला है ना ए दसवां पारे नौवां ते अठवां ए वरियाम पल्ला है ना बिल्कुल ए ब्रीडर पल्ला है परवाजी भी है ते ब्रीडर भी ठीक है जी दोस्तों दोस्तों गल करन दा मकसद सिर्फ इना जिन्ना साडा असी दोवें अच्छा असी ओ तुहानूं पिछली गल जिहड़ी दसी सी कि अगर तुसी पूरियां हड्डियां लांदे हो एक पोटा जोड़ लाते हो मिसाल बच्चे निकल आते हैं बच्चे बर्बाद बन गए बहुत ज्यादा उन्होंने हड्डिया थोड़ा पूरी हो कश्ती हड्डिया जोड़ भी तंग दुमा भी बंद उन्होंने अगर जोड़े लगाओगे उन्होंने वास्ते मादिया दो पोटा जोड़ वाली तक चाहिए क्योंकि हड्डी वेखो ना नारे उनकी हड्डी थोड़ा पूरी है ए जोड़ है देखो ना ए जोड़ है इतनी हड्डी लगी अगर कुंदे ने चलना ही नहीं दोस्तो उड़ना की उड़ना की तिलकना ही तिलकना ही जा पैना उड़ना ही अच्छा सवेरे दस दे उधर किधर जाना है दोस्तों सुबह भाई सुलेमान दे नाल मैं माशाल्लाह जी एक महीने बाद जा रहा हां किते ओके विच बाजियां सन ना ये भी ते दसो ना कोई उमर खोकर दियां सन कोई मंतजर मेहंदी साहब दियां सन सारियां दी बाजियां इस वे तो नहीं जा सके हालांकि दोस्तो भी तुहानूं दस दिए साडे को बड़े आर्डर सन बहुत सारे हां जी हाले भी साडे को बहुत सारे आर्डर ने असीं जा नहीं सके ऐ ना समझ लो कि असीं किसी वजह तो या कोई किसी गल तो नहीं गए
ਅਸੀਂ ਇਸੇ ਵਜ੍ਹਾ ਤੋਂ ਨਹੀਂ ਗਏ ਬਾਜ਼ੀਆਂ ਸਨ ਐਤਵਾਰ ਨੂੰ ਤੇ ਆਖਰੀ ਬਾਜ਼ੀ ਖਤਮ ਹੋਈ ਹੈ ਮੰਤਜ਼ਰ ਮਹਿੰਦੀ ਦੀ ਉਧਰੋਂ ਉਸਤਾਦ ਸੁਨਾਲ ਹਾਸ਼ਮੀ ਦੀਆਂ ਬਾਜ਼ੀਆਂ ਲੱਗੀਆਂ ਹਨ ਉਮਰ ਖੋਖਰ ਦੀਆਂ ਬਾਜ਼ੀਆਂ ਲੱਗੀਆਂ ਸਨ ਉਹਨਾਂ ਦੀਆਂ ਸਾਰਿਆਂ ਦੀ ਬਾਜ਼ੀਆਂ ਲੱਗੀਆਂ ਸਨ ਸਰਦਾਰ ਪਿੰਡੀ ਵਾਲੇ ਦੀਆਂ ਇੱਧਰ ਆ ਕੇ ਲੱਗੀਆਂ ਸਨ ਉਹ ਸਾਰਿਆਂ ਨੂੰ ਫਿਰ ਦੋਸਤੋ ਵਿਹਲਿਆ ਹੋਣਾ ਸੀ ਫਿਰ ਹੀ ਜਾਣਾ ਸੀ ਤੇ ਹੁਣ ਅੱਗੋਂ ਮੌਸਮ ਆ ਗਿਆ ਨਾਲੇ ਜੋੜੇ ਲਾਉਣ ਦਾ ਤੇ ਜੋੜੇ ਲਵਾਉਣ ਦਾ ਤੇ ਤੁਸੀਂ ਲਵਾਉਣਾ ਚਾਹੋ ਤੇ ਜਨਾਬ ਭਾਵੇਂ ਦੁਪਹਿਰ ਨਾਲ ਰਾਬਤਾ ਕਰੋ ਤੇ ਭਾਵੇਂ ਮੇਰੇ ਨਾਲ ਰਾਬਤਾ ਕਰੋ ਨੰਬਰ ਦੋਵਾਂ ਦੇ ਸਾਰਿਆਂ ਦੇ ਸਾਡੇ ਹੈਗੇ ਨੇ ਇਹਨਾਂ ਕੋਲ ਤੇ ਬਾਕੀ ਜੋੜੇ ਉਹ ਕਿਵੇਂ ਕਹਾਂਗਾ ਯੋ ਲੰਬਰ ਇੱਕ ਲੰਬਰ ਹੀ ਲੱਗਣ ਪਠਾਣਾ ਦੋਸਤੋ ਭਾਈ ਸੁਲੇਮਾਨ ਦੇ ਨਾਲ ਸੁਬਹ ਜਾ ਰਿਹਾ ਵਾ ਭਾਈ ਸੁਲੇਮਾਨ 30,000 ਦੇ ਕੇ ਜਾ ਰਹੇ ਨੇ ਕੋਈ ਵੀ ਇਹ ਨਾ ਸਮਝੇ ਦਿਲ ਚ ਕਿ ਯਾਰ ਸਾਡੀ ਕੋਈ ਨਾਰਾਜ਼ਗੀ ਨਾਰਾਜ਼ਗੀ ਪਤਾ ਕੀ ਚੀਜ਼ ਹੁੰਦੀ ਹੈ ਨਾਰਾਜ਼ਗੀ ਉੱਥੇ ਹੁੰਦੀ ਹੈ ਜਿੱਥੇ ਲਾਲਚ ਹੋਏ ਤੇ ਨਾ ਮੈਨੂੰ ਕੋਈ ਲਾਲਚ ਹੋਏ ਤੇ ਨਾ ਦੁਪਹਿਰ ਨੂੰ ਕੋਈ ਲਾਲਚ ਹੋਏ ਕੀ ਹਾਲ ਬਿਲਕੁਲ ਲਾਲਚੀ ਅਸੀਂ ਦੋਵੇਂ ਨਹੀਂ ਤੇ ਨਾਰਾਜ਼ਗੀ ਕਿੱਥੇ ਹੋਏਗੀ ਨਾਰਾਜ਼ਗੀ ਉੱਥੇ ਹੁੰਦੀ ਹੈ ਮੈਂ ਖੋ ਮੋ ਕਰਾਂ ਆਪਣੇ ਵੱਲ ਦੁਪਹਿਰ ਕਰੇ ਖੋ ਮੋ ਆਪਣੇ ਵੱਲ ਤੇ ਉੱਥੇ ਨਾਰਾਜ਼ਗੀਆਂ ਹੁੰਦੀਆਂ ਦੋਸਤੋ ਸਾਡੀ ਕੋਈ ਨਾਰਾਜ਼ਗੀ ਨਹੀਂ ਹੈਗੀ ਤੇ ਦਿਲਾਂ ਚੋਂ ਦਿਲਾਂ ਚੋਂ ਗੱਲ ਕੱਢ ਦਿਓ ਹਾਂਜੀ ਲਾਲਚ ਨੀ ਹੈਗਾ ਨਾ ਇਹਨਾਂ ਨੂੰ ਤੇ ਨਾ ਮੈਨੂੰ ਤੇ ਗੱਲ ਸਾਰੀ ਲਾਲਚ ਦੀ ਹੁੰਦੀ ਜਦੋਂ ਜਿੱਥੇ ਲਾਲਚ ਹੋਏਗਾ ਉੱਥੇ ਕੰਮ ਖਰਾਬ ਹੋਏਗਾ ਤੇ ਲਾਲਚ ਨਾ ਇਹਨੂੰ ਵੀ ਨਾ ਮੈਨੂੰ ਵੀ ਏਡਾ ਕੋਈ ਖਾਸ ਤੇ ਕਿਉਂਕਿ ਆਖਰੀ ਵਕਤਾਂ ਹੀ ਤਾਂ ਚੱਲਣ ਡੇ ਲਾਲਚ ਕਾਹਦਾ ਕਰਦਾ ਕੀ ਹਾਲ ਹੈ ਇਸ ਤਰ੍ਹਾਂ ਹੀ ਪੂਰਾ ਸਾਲ ਭਾਜੀ ਫੀਸ ਵੀ ਦਾ ਚੱਲ ਗਏ ਹੁਣ ਅਸੀਂ ਫੀਸ ਬਿੱਲਾਂ ਨਹੀਂ ਚੱਲਣਾ ਹੁਣ ਥੋੜਾ ਜਿਹਾ ਅਸੀਂ ਜੋੜੇ ਅਥੈਂਟਿਕ ਲਾਉਣੇ ਆ ਹਾਂ ਅੱਲਾ ਦੀ 100% ਲਾਉਣੇ ਆ ਅੱਲਾ ਤਾਲਾ ਦੀ ਮਦਦ ਨਾਲ ਲਾਉਣੇ ਆ ਠੀਕ ਹੈ ਨਾ ਟਾਈਮ ਅਸੀਂ ਜਜ਼ਾਇਆ ਕਰਨੇ ਆ ਅਸੀਂ 15-20 ਮਿੰਟ ਇੱਕ ਜੋੜਾ ਵੇਖਣ ਦੇ ਲਾਉਣੇ ਆ ਉਹ ਯਾਰ ਬੜਾ ਟਾਈਮ ਲੱਗਦਾ ਠੀਕ ਹੈ ਨਾ ਅਗਰ ਅਸੀਂ ਇੱਕ ਘਰ ਦੇ ਜੋੜੇ ਲਾਉਣ ਜਾਂਦੇ ਆ ਤਾਂ ਸਾਰੀ ਦਿਹਾੜੀ ਸਾਨੂੰ ਲੱਗ ਜਾਂਦੀ ਲੱਗ ਜਾਂਦੀ ਹੁਣ ਦਿਨ ਵੀ ਛੋਟੇ ਆ ਗਏ ਤੇ ਯਾਰ ਮੈਂ ਸਾਰੇ ਇੱਧਰ ਉੱਧਰ ਕੈਮਰਾ ਮਾਰਦੇ ਆ ਮੂਵੀ ਵਾਹਵਾ ਬਣ ਗਈ ਆ 40 ਮਿੰਟ ਦੀ ਤੇ ਦੋਸਤ ਕਹਿਣ ਨਾ ਕਿ ਯਾਰ ਹੋਰ ਦੁਕਾਨ ਚ ਬੈਠੇ ਵੀ ਨੀ ਰੰਗ ਪਿੱਛੋਂ ਇੱਕੋ ਹੀ ਆਣ ਡਿਆ ਦੁਕਾਨ ਹੀ ਹੈ ਜਨਾਬ ਖਾਲੀ ਹੋ ਗਈ ਖਾਲੀ ਡੱਬੇ ਖਾਲੀ ਹੋ ਗਏ ਖਾਲੀ ਹੋ ਗਏ ਫਿਰ ਫਿਰ ਕੇ ਇੱਧਰ ਉੱਧਰ ਬਾਕੀ ਗੱਲ ਸਹੀ ਹੈ ਰੈਕ ਖਾਲੀ ਹੋ ਗਏ ਨੇ ਦੋਸਤ ਖਰਾਬ ਹੋ ਜਾਂਦਾ ਕੋਈ ਅੱਲਾਹ ਤਾਲਾ ਮਦਦ ਕਰਨਗੇ ਕੋਈ ਗੱਲ ਨੀ ਕੋਈ ਗੱਲ ਨੀ ਮੈਂ ਕਿਸੇ ਨੂੰ ਇਹ ਨੀ ਕਹਿ ਰਿਹਾ ਕਿ ਕੋਈ ਮੇਰੀ ਮਦਦ ਕਰੇ ਐ ਕਦੀ ਨਾ ਸੋਚਣਾ ਜ਼ਿੰਦਗੀ ਚ ਯਾਰ ਐਸਾ ਬੰਦਾ ਨੀ ਹੈਗਾ ਉਤਾਰ ਚੜਾਓ ਨਫਾ ਨੁਕਸਾਨ ਆਉਂਦੇ ਰਹਿੰਦੇ ਨੇ ਕੋਈ ਗੱਲ ਅੱਲਾ ਬਿਹਤਰ ਕਰੇ ਅੱਲਾ ਬਿਹਤਰ ਕਰੇਗਾ ਕੋਈ ਐਸੀ ਗੱਲ ਤੇ ਦੋਸਤੋ ਮਿਲਦੇ ਆ ਨੈਕਸਟ ਮੂਵੀ ਚ ਠੀਕ ਹੈ ਨਾ ਤੇ ਓਨੀ ਦੇਰ ਆਪਣਾ ਖਿਆਲ ਰੱਖੋ ਤੇ ਮੂਵੀ ਅੱਛੀ ਲੱਗੇ ਲਾਈਕ ਸਬਸਕ੍ਰਾਈਬ ਤੇ ਅੱਗੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਆ ਅੱਛੇ ਅੱਛੇ ਕਮੈਂਟਸ ਦੋਸਤ ਕਰਿਆ ਕਰੋ ਆਹੋ ਮੇਰੇ ਭਾਈ ਸੁਲੇਮਾਨ ਦੇ ਖਿਲਾਫ ਗੱਲਬਾਤ ਨਾ ਕਰਿਆ ਕਰੋ ਕੋਈ ਗੱਲ ਨਹੀਂ ਯਾਰ ਉਹਨਾਂ ਦੇ ਫਿਰ ਮਰਜ਼ੀ ਹੈ ਪਤਾ ਹੀ ਨਹੀਂ ਪਤਾ ਹੀ ਗੱਲ ਦੋਸਤੋ ਮੇਰੀ ਗੱਲ ਸੁਣੋ ਅਗਰ ਕਿਸੇ ਦੋਸਤ ਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਾ ਦੋਸਤੋ ਤੇ ਤੁਸੀਂ ਭਾਈ ਸੁਲੇਮਾਨ ਦੇ ਡਾਇਰੈਕਟ ਨੰਬਰ ਤੇ ਫੋਨ ਕਰ ਲਿਆ ਕਰੋ ਇੰਜੀ ਗੱਲ ਮੇਰੇ ਨੰਬਰ ਤੇ ਫੋਨ ਕਰ ਲਿਆ ਕਰੋ ਬਿਲਕੁਲ ਸਹੀ ਠੀਕ ਹੈ ਨਾ ਬਿਲਕੁਲ ਸਹੀ ਕਮੈਂਟਸ ਬਾਕਸ ਦੇ ਜੇ ਗਲਤ ਮੈਸੇਜ ਨਾ ਕਰਿਆ ਕਰੋ ਕੋਈ ਨਹੀਂ ਗੱਲ ਫਿਰ ਆਪਣੇ ਜ਼ਰਫ ਹੁੰਦਾ ਨਾ ਕਈ ਬੰਦੇ ਇੱਕ ਹੈਗਾ ਹੀ ਉਹ ਮਗਰ ਚੜੇ ਆ ਸਾਡੇ ਮੈਂ ਕਹਿੰਦਾ ਕਿਧਰੇ ਤੂੰ ਆ ਨਾ ਮੇਰੇ ਕੋਲ ਤੇ ਮੈਂ ਕੋਲ ਬਹਾ ਕੇ ਤੇ ਤੇਰਾ ਦੇਹ ਅੰਦਰ ਨਾ ਸਾਫ਼ ਕਰਾਂ ਮੈਂ ਉਹ ਚੀਜ਼ ਨੂੰ ਨਹੀਂ ਗੁੱਸੇ ਨਾਲ ਨਹੀਂ ਕਹਿ ਰਿਹਾ ਤੈਨੂੰ ਪਿਆਰ ਨਾਲ ਕਹਿ ਰਿਹਾ ਕਿ ਤੂੰ ਮੇਰੇ ਕੋਲ ਇੱਕ ਵਾਰੀ ਆ ਤੇ ਤੈਨੂੰ ਪਤਾ ਲੱਗੇ ਪਤਾ ਕਿਉਂ ਜਦੋਂ ਬੰਦਾ ਕਿਸੇ ਤੋਂ ਦੂਰ ਹੁੰਦਾ ਨਾ ਫਿਰ ਹੋਰ ਗੱਲਾਂ ਹੁੰਦੀਆਂ ਨੇ ਜਦੋਂ ਬੰਦਾ ਕੋਲ ਆ ਕੇ ਬਹਿੰਦਾ ਨਾ ਖਲੋਂਦਾ ਫਿਰ ਪਤਾ ਲੱਗਦਾ ਯਾਰ ਇਹ ਕਿਹੋ ਜਿਹਾ ਬੰਦਾ ਬਿਲਕੁਲ ਯਾਰ ਮੈਂ ਮਿਸਾਲ ਦੇ ਤੌਰ ਤੇ ਮੈਨੂੰ ਤੂੰ ਕਿਹਾ ਯਾਰ ਸੁਲੇਮਾਨ ਭਾਈ ਆ ਉਹ ਮੇਰੇ ਕੋਲ ਤੁਸੀਂ ਮੈਂ ਕਹੇ ਤੁਸੀਂ ਮੈਨੂੰ ਕੀਤਾ ਕੀ ਕਿਹਾ ਫੋਨ ਤੇ ਦੁਕਾਨ ਮੇਰੀ ਖਾਲੀ ਹੋਈ ਹੈ ਮੈਂ ਅਗਰ ਇੱਥੇ ਨਾ ਹੁੰਦਾ ਤੇ ਮੈਨੂੰ ਕੀ ਪਤਾ ਖਾਲੀ ਹੈ ਕਿ ਨਹੀਂ ਸਾਰੇ ਰੈਕ ਖਾਲੀ ਨੇ ਤਕਰੀਬਨ ਕਾਫੀ ਦੁਕਾਨ ਖਾਲੀ ਤੇ
ਤੇ ਜੇ ਮੈਂ ਉੱਥੋਂ ਹੀ ਐਵੇਂ ਕੈਫੇ ਲਾਂਦਾ ਰਹਿੰਦਾ ਕਿ ਯਾਰ ਦੁਪਹਿਰ ਐਵੇਂ ਝੂਠ ਮਾਰਦਾ ਤੇ ਬਾਕੀ ਦੁਕਾਨ ਭਰੀ ਗੋਲੀ ਦੇ ਗੋਲੀ ਕਰਾ ਰਹੇ ਠੀਕ ਹੈ ਐਵੇਂ ਕੋਈ ਪਤਾ ਲੱਗਣਾ ਹੈ ਤੂੰ ਅਗਰ ਦੋਸਤਾਂ ਅਗਰ ਕਮੈਂਟ ਕਰਨਾ ਨਾ ਇੱਕ ਵਾਰੀ ਤੂੰ ਮੇਰੇ ਕੋਲ ਆ ਮੈਂ ਗੁੱਸੇ ਨਾਲ ਨਹੀਂ ਕਹਿ ਰਿਹਾ ਮੈਂ ਤੈਨੂੰ ਬੜੇ ਤਰੀਕੇ ਨਾਲ ਕਹਿ ਰਿਹਾ ਇੱਕ ਵਾਰੀ ਮੇਰੇ ਕੋਲ ਆ ਤੈਨੂੰ ਪਤਾ ਲੱਗੇਗਾ ਸੁਲੇਮਾਨ ਕੀ ਸ਼ੈ ਜਾਂ ਤੂੰ ਕੀ ਸ਼ੈ ਵਾ ਬਿਲਕੁਲ ਜਾਂ ਮੇਰਾ ਦੇਣ ਕੀ ਹੈ ਤੇ ਤੇਰਾ ਦੇਣ ਕੀ ਹੈਗਾ ਤੂੰ ਮੈਂ ਕਿਹਾ ਜੇ ਮੇਰੇ ਕੋਲ ਆ ਕੇ ਤੂੰ ਬਾਅਦ ਦੇ ਵਿੱਚ ਕਿਹਾ ਨਾ ਤਾਇਆ ਜੀ ਤੁਸੀਂ ਠੀਕ ਹੋ ਤੇ ਫਿਰ ਅੱਲਾ ਦੀ ਮਿਹਰਬਾਨੀ ਫਿਰ ਮੇਰੇ ਦਾ ਕੋਈ ਨਾ ਫਾਇਦਾ ਹੋਇਆ ਕੀ ਹਾਲ ਬਿਲਕੁਲ ਠੀਕ ਕਿਉਂਕਿ ਕਿਸੇ ਦੂਸਰੇ ਗਲਤ ਕਮੈਂਟ ਕੀਤਾ ਕਈ ਕਰਦੇ ਨੇ ਬਸ ਉਹਨਾਂ ਦਾ ਆਪਣਾ ਆਪਣਾ ਜ਼ਰਫ ਹੈ ਨਾ ਹਰ ਬੰਦਾ ਸਾਡੇ ਹੱਕ 'ਚ ਵੀ ਨਹੀਂ ਨਾ ਹੋਣਾ ਚਾਹੀਦਾ ਸਹੀ ਸਹੀ ਕਿ ਇੰਜ ਦੇ ਹੁੰਦੇ ਨੇ ਲੋਕੀ ਨਹੀਂ ਹਰ ਬੰਦੇ ਦਾ ਨਾ ਜ਼ਰਫ ਆਪਣਾ ਆਪਣਾ ਇੰਜ ਦੇ ਲੋਕ ਹੁੰਦੇ ਵੀ ਨੇ ਵਿੱਚ ਕੋਈ ਦੋਸਤੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਸਾਡੇ ਵੱਡੇ ਕਹਿੰਦੇ ਸਨ ਕਿ ਅਗਰ ਤੁਸੀਂ ਕਿਸੇ ਦੋਸਤ ਨੂੰ ਮਿਲਣਾ ਹੈ ਨਾ ਕਿਸੇ ਦੋਸਤ ਨੂੰ ਦੇਖਣਾ ਹੈ ਤੇ ਤੁਸੀਂ ਉਹਦੇ ਬੇਲੀ ਦੇਖ ਲਓ ਉਹਦੇ ਬੇਲੀ ਵੇਖ ਲਓ ਮੈਂ ਤੁਹਾਨੂੰ ਇਹ ਕਹਿੰਦਾ ਕਿ ਤੁਸੀਂ ਅਗਰ ਕਿਸੇ ਕਬੂਤਰਬਾਜ਼ ਨੂੰ ਆਪਣੀ ਜਾਨ 'ਚ ਜਲਿਆਣਾ ਹੈ ਨਾ ਕਿਸੇ ਤੁਸੀਂ ਉਹਦੇ ਕਬੂਤਰ ਦੇਖ ਉਹਦੇ ਕਬੂਤਰ ਵੇਖ ਲਓ ਤੁਹਾਨੂੰ ਪਤਾ ਲੱਗ ਜਾਏਗਾ ਕਿੰਨੀ ਕਿਦੋਂ ਪਰਖ ਹੈਗੀ ਕਿੰਨੀ ਕੁ ਪਰਖ ਹੈਗੀ ਬਸ ਉਹਦੇ ਕਬੂਤਰ ਦੇਖ ਲਓਗੇ ਜ਼ਾਹਰੀ ਗੱਲ ਹੈ ਕਿ ਬੰਦੇ ਦੀ 50 ਸਾਲ 40 ਸਾਲ 60 ਸਾਲ 70 ਸਾਲ ਉਮਰ ਹੈ ਉਹਦੇ ਕਬੂਤਰ ਹੀ ਥੱਕੇ ਨੇ ਤੇ ਤੁਸੀਂ ਸਮਝ ਲਓਗੇ ਉਹਦੀ ਸੋਚ ਵੀ ਥੱਕੀ ਸੋਚ ਵੀ ਥੱਕੀ ਰਿਸ਼ਤੇਦਾਰੀ ਏ ਫਿਰ ਤੂੰ ਕਮੈਂਟ ਕਰਦਾ ਵੀ ਚੰਗਾ ਲੱਗਣਾ ਗਲਤ ਕਰ ਭਾਵੇਂ ਸਹੀ ਕਰ ਫਿਰ ਕੋਈ ਨੀ ਰੌਲਾ ਤੇ ਜਿੰਨੀ ਦੇਰ ਤੂੰ ਮਿਲਿਆ ਨੀ ਤੇ ਕਮੈਂਟ ਕਰਨ ਦੀ ਲੋੜ ਫਿਰ ਬੰਦਾ ਕਮੈਂਟ ਕਰੇ ਕੋਈ ਗੱਲ ਤੁਹਾਨੂੰ ਬੁਰੀ ਲੱਗੀ ਹੋਵੇ ਬਣੇ ਚਾਹੇ ਨਾਲ ਬਣੇ ਬਾਕੀ 45 ਮਿੰਟ ਦੀ ਘੰਟੇ ਦੀ ਕੋਈ ਗੱਲ ਨੀ ਠੀਕ ਹੈ ਜੀ ਅਸਲਾਮ ਵਾਲੇਕਮ ਜੀ ਅੱਲਾ ਹਾਫਿਜ਼ ਅੱਲਾ